जस टीवी देख रहे हो तुसी, मैं के पी सिंह तुहाडा स्वागत करदा। मध्य प्रदेश दे विच सियासी संकट खड़ा होया ते उस सियासी संकट की गूंज पूरे देश भर में सुनाई दे रही है। सिंधिया परिवार एक अजिहा घराणा जिथों सियासत शुरू हुंदी है ते जिथे सियासत आ जिहड़ी नवी पैड़ आ जिहड़ी उह सिरजदी है। ते ज्योतिराज सिंधिया ने एक इहो जिही सियासत दा आगाज़ कर दिता जिस विच नैतिकता वाले सवाल खड़े होने शुरू हो गया। पर सवाल यह भी हैगा, इस तो पहलां वालियां सरकारां ने की कीता सी, लोकतंत्र दा कान की लोकराज दा अपमान पहली बार हो रहा जां इस तो पहलां भी होया सी, जां सत्ता दी चाल यह कहिंदी है कि जो जिवें करदा उवें ही भरना पैंदा है। सवाल यह भी हैगा कि कांग्रेस यूथ नूं दरकिनार करके बीजेपी दे बूथ नूं मजबूत करन विच लगी हुई है, कि कांग्रेस विच कमाण वाला सारा कलेश है, कि सिर्फ ये मध्य प्रदेश का कलेश हैगा जां पूरी कांग्रेस का कलेश है, जां राहुल गांधी जिवें कह रहे हैं कि कांग्रेस के जिहड़े सूबे आ उन्हां नूं अस्थिर करन विच लग्या होया पीएमओ, कि राहुल गांधी नूं कोई अंदेशा हो रहा। सवाल बहुत सारे हैगे आ। 2020 विच महाराज शिवराज की सिर्फ शुरुआत। कांग्रेस पार्टी का तिरंगा लाल किले पर भी लहराएगा, वो कांग्रेस पार्टी आज नहीं रही जो पहले। महाराज शिवराज एक पार्टी जनता पार्टी है। अब बहस क्यों कर रहे, टू द पॉइंट, तुम्हें पॉइंट टू पॉइंट फटाफट दस दिए। सिंधिया की सियासत, मध्य प्रदेश के सियासी संकट से देश भर में नैतिकता वाली बहस छिड़ गई। 18 साल बाद कांग्रेस में छड़न वाले सिंधिया ने भाजपा का हाथ फड़ लिया। सिंधिया स्वागत करते हैं। नड्डा ने कहा तुम मुख्य धारा में काम करोगे, इसका मतलब बहुत वड्डा सच्चाई तो भाई दी, कांग्रेस पहला वाली नहीं रही। ज्योतिराज सिंधिया ने कहा नाल ही मध्य प्रदेश में कमला सरकार से उन्होंने निशाने लगाया। कांग्रेस सरकार को अस्थिर करने में बिजी है पीएमओ, राहुल गांधी का ट्वीट है। बीजेपी में महाराज शिवराज हूँ एक ने, शिवराज चौहान ने कहा। विधायक बचाओ सियासत विचाले, कमलनाथ हमायती कांग्रेसी विधायक जयपुर च ने, उत्थे रिजोर्ट विच ने। भाजपा ने अपने विधायक मनसर भेज दिए हैं। सिंधिया हमायती बेंगलुरु च डट गया, सारे अपने अपने विधायक बचा रहे हैं। मध्य प्रदेश में कांग्रेस का दावा सरकार को कोई खतरा नहीं, भाजपा ने पत्ते नहीं खोले अजे तक। पंजाब में कांग्रेस विरोधियों की बयानबाजियां तेज हो चुकी, कहते कैप्टन का भी तख्ता पलट जाएगा। सियासत कहती की है पहला सुन लिए, इसलिए मैं इनको यह विश्वास देता हूँ कि आपको भारतीय जनता पार्टी में मुख्य धारा में काम करने का सौभाग्य मिलेगा। एंड दिस इज अ वेरी डेमोक्रेटिक पार्टी वेर एवरी इंडिविजुअल हैज अ से एंड एवरी इंडिविजुअल हैज गॉट हिज ओन कॉन्ट्रीब्यूशन टू डेवलप द पार्टी। सो आई एम वेरी श्योर दैट ही विल ऑल्सो गेट द अपॉर्चुनिटी टू पार्टिसिपेट इन द एक्टिविटीज ऑफ द पार्टी। वर्तमान में जो स्थिति कांग्रेस पार्टी में है, वो कांग्रेस पार्टी आज नहीं रही जो पहले थी। अरे कांग्रेस में अगर कोई लोकप्रिय था तो महाराज ही थे, तो इसलिए हम कहते थे माफ करो महाराज, दूसरे का तो कोई नाम ही नहीं था। तो सर महाराज को आपने बुला लिया, अब महाराज और शिवराज एक है भारतीय जनता पार्टी में। जयपुर के अंदर आप सोच सकते हो कि किस प्रकार होस्टेडिंग के प्रयास हो रहे हैं वहाँ पर, किस प्रकार गुंडागिर्दी हो रही है, किस प्रकार डराया धमका जा रहा है, कोई सोच नहीं सकता। ऐसा नंगा नाच कभी नहीं देखा गया है जो ये लोग कर रहे हैं, जो सत्ता बैठे हुए लोग हैं। इसलिए हम लोग सब मिलके एकजुट हैं और इनको सबक सिखाएंगे, मैं कह सकता हूँ। ज्योतिरादित्य ने वो कदम उठाया उसके बारे में क्या कहेंगे? ये अवसरवादी लोग हैं, पहले चले जाते ठीक रहता। महाराष्ट्र में कोई भी वायरस नहीं घुस रहा, इसमें सबको मालूम है। 100 दिन पहले इस प्रकार ऑपरेशन कमल का एक प्रयोग किया था, ऑपरेशन कमल क्या है मुझे मालूम नहीं। इस तरह से मध्य प्रदेश में राजनीतिक खेल हो रहा है। भारतीय जनता पार्टी चोर दरवाजे से सत्ता में आना चाहती है। जनता ने बहुमत नहीं दिया तो 5 साल इंतजार करना चाहिए, लेकिन जिस तरह से देश भर में सरकारें तोड़ी गई, बीजेपी की सत्ता बनाई गई, बिना सत्ता के भारतीय जनता पार्टी रह नहीं सकती, ये अब सिद्ध होने लगा है। जनता देख रही है, जब भी चुनाव देश में होंगे कहीं ना कहीं जनता भारतीय जनता पार्टी को सबक सिखाएगी। सवाल वड्डा इक्को पूछा जाएगा, वड्डा सवाल इस डिबेट दे विच इह पूछा जाएगा, कांग्रेस विच कमाण वाली मुश्किल का शिकार होर कौन कौन होगा। कमान तो मतलब समझना जरूरी हैगा कि जिहड़ी कांग्रेस दे कौमी प्रधान वह कमान, जिहड़े कांग्रेस के सूबे है जिहड़े उन्हां विच कमान, यह सारा कमान का संकट है। चाहे मध्य प्रदेश होवे, चाहे वह पंजाब होवे, ते चाहे वह राजस्थान होवे, बहुत सारे सवाल है ये होणगे जरूर। पैनल साडा मौजूद हैगा, उहनां दा तारफ करा रहे हैं। प्रोफेसर मनजीत सिंह पोलिटिकल एनालिस्ट ने, प्रोफेसर मनजीत सिंह बहुत स्वागत है। सुदीप सिंह रोपड़ कांग्रेस बुला रहे हैं, रोपड़ साहब बहुत स्वागत है। डिबेट तुहाडे लई औखी होगी। हरजीत सिंह भुल्लर भारतीय जनता पार्टी बुला रहे हैं, भुल्लर साहब बहुत स्वागत है।
ਕਮਲਜੀਤ ਸਿੰਘ CPIML ਦੇ ਬੁਲਾ ਰਹੇ ਆ। ਕਮਲਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਰੋਪੜ ਸਾਹਿਬ ਤੁਹਾਨੂੰ ਕਰਨਾ ਚਾਹੁੰਗਾ। ਰੋਪੜ ਸਾਹਿਬ, ਤੁਸੀਂ ਯੂਥ ਨੂੰ ਸਾਂਭ ਨਹੀਂ ਪਾ ਰਹੇ ਅਤੇ ਯੂਥ ਹੌਲੀ ਹੌਲੀ BJP ਦੇ ਬੂਥ ਨੂੰ ਮਜ਼ਬੂਤ ਕਰਨ 'ਚ ਲੱਗਿਆ। ਦੇਖੋ KP ਜੀ, ਇੱਦਾਂ ਦੀ ਕੋਈ ਗੱਲ ਨਹੀਂ ਵੀ ਅਸੀਂ ਯੂਥ ਨੂੰ ਸੰਭਾਲ ਨਹੀਂ ਪਾ ਰਹੇ। ਯੂਥ ਪਾਰਟੀ ਆਪਦੇ ਲੈਵਲ 'ਤੇ ਯੂਥ 'ਚ ਵੀ ਕੰਮ ਕਰਦੀ ਹੈ, ਸਾਰੇ ਵਰਗਾਂ ਦੇ ਵਿੱਚ ਹੀ ਕੰਮ ਕਰਦੀ ਹੈ। ਅਤੇ ਇਸ ਕਰਕੇ ਠੀਕ ਹੈ ਵੀ ਅੱਜ ਸਾਡਾ ਇੱਕ ਮੱਧ ਪ੍ਰਦੇਸ਼ ਦਾ ਇੱਕ ਲੀਡਰ ਗਿਆ ਅਤੇ ਉਹਦੇ ਨਾਲ ਅਸੀਂ ਇਸ ਗੱਲ ਨੂੰ, ਤੁਸੀਂ ਤਾਂ ਉਹਦਾ ਮੁਲਾਂਕਣ ਇਹ ਕਰਕੇ ਆਪਾਂ ਬੈਠ ਜਾਈਏ ਵੀ ਉਹ ਤਾਂ ਸਾਰਾ ਯੂਥ ਹੀ ਚਲਾ ਗਿਆ। ਮੇਰੇ ਖਿਆਲ ਦੇ ਵਿੱਚ ਇਹ ਕੋਈ ਇਨਸਾਨ ਕੁਛ ਨਹੀਂ ਗਿਆ ਹੋਰ। ਦੇਖੋ ਗੱਲ ਇਹ ਹੈ, ਸਿੰਧੀਆ ਸਾਡਾ ਇੱਕ ਵੱਡਾ ਲੀਡਰ ਸੀ, ਇਹ ਕਹਿਣ ਦੇ ਵਿੱਚ ਸਾਨੂੰ ਕੋਈ ਉਹ ਨਹੀਂ। ਔਰ ਸਿੰਧੀਆ ਨੂੰ ਪਾਰਟੀ ਨੇ 2002 ਦੇ ਵਿੱਚ ਉਹ ਰਾਜਨੀਤੀ 'ਚ ਆਇਆ, ਹਰ ਵਾਰ ਉਹਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਆ, ਉਹਦੇ ਕਹੇ 'ਤੇ 25-30 ਬੰਦਿਆਂ ਨੂੰ MLA ਦੀ ਟਿਕਟ ਵੀ ਦਿੱਤੀ ਹੈ। ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਅਸੀਂ ਤਾਂ ਮੁੜ ਕਰ ਰਹੇ ਜਿਹਨਾਂ ਨੂੰ ਕਮਲਾ ਸਰਕਾਰ ਬਾਅਦ 'ਚ ਪੁੱਛਦੀ ਨਹੀਂ ਸੀ। ਦੇਖੋ ਇਹ ਤਾਂ ਹੁਣ ਤੁਸੀਂ ਜੋ ਮਰਜ਼ੀ ਕਹਿ ਸਕਦੇ, ਦੇਖੋ ਉਹਦੇ 'ਚ 6 ਮੰਤਰੀ ਵੀ ਸੀਗੇ ਉਹਨਾਂ 'ਚ, ਐ ਨੀ ਗੱਲ ਕਰਦੇ, ਪੁੱਛਦੇ ਨੀ ਸੀਗੇ, ਨਾਲ ਹੀ ਲੈ ਗਏ ਨਾ ਫਿਰ। ਮੈਂ ਗੱਲ ਉੱਥੇ ਆ ਗਈ ਨਾ ਗੱਲ, ਤੁਸੀਂ ਪਰ ਹੁਣ ਠੀਕ ਹੈ ਕਿਉਂਕਿ ਤੁਸੀਂ ਹੁਣ ਤੁਹਾਨੂੰ ਕਹਿਣ ਲੱਗੇ ਸੌਖਾ ਲੱਗਦਾ, ਤੁਸੀਂ ਕਹਿ ਸਕਦੇ ਹੋ, ਪਰ ਜਿਹੜੀ ਗੱਲ ਜੋ ਸੱਚਾਈ ਸੌਖਾ ਨਹੀਂ ਲੱਗਦਾ। ਸੌਖਾ ਇਹ ਹੈ, ਸੌਖਾ ਇਹ ਹੈ ਕਿ ਸਿੰਧੀਆ ਜਦੋਂ ਕਾਂਗਰਸ ਛੱਡਦੇ ਆ, ਭਾਰਤੀ ਜਨਤਾ ਪਾਰਟੀ ਸ਼ਾਮਿਲ ਹੁੰਦੇ ਆ, ਕਹਿੰਦੇ ਰੇਤ ਮਾਫੀਆ ਦਾ ਰਾਜ ਹੈ। ਨਿਰੂਪਮ ਕਹਿ ਰਿਹਾ 70 ਸਾਲ ਤੋਂ ਉੱਪਰ ਜਿਹੜੇ ਕਾਂਗਰਸ ਦੇ ਬੰਦੇ ਰਿਟਾਇਰ ਕਰ ਦੇਣਾ ਚਾਹੀਦਾ। ਦੇਖੋ ਜੇ ਸੰਜੇ ਨਿਰੂਪਮ ਕਹਿੰਦਾ, ਉਹਦੇ ਆਪਣੇ ਇੰਡੀਵਿਜੁਅਲ ਵਿਚਾਰ ਨੇ। ਜਿਹੜੀ ਵੀ ਕੋਈ ਵੀ ਪਾਰਟੀ ਹੈ ਉਹਦੇ ਵਿੱਚ ਯੂਥ ਦੀ ਵੀ ਉਨੀ ਲੋੜ ਹੈ ਜਿੰਨੀ ਕਿ ਬਜ਼ੁਰਗਾਂ ਦੀ ਲੋੜ ਹੈ। ਇਸ ਕਰਕੇ ਕੋਈ ਕਿਸੇ ਦੀ, ਸੰਜੇ ਨਿਰੂਪਮ ਠੀਕ ਆ, ਉਹ ਆਪਣੀ ਗੱਲ ਕਹਿ ਸਕਦੇ ਆ, ਡੈਮੋਕ੍ਰੇਟਿਕ ਸੰਜੇ ਨਿਰੂਪਮ ਦੀ ਗੱਲ ਵਿੱਚ ਵਜਨ ਨਹੀਂ ਹੈ। ਦੇਖੋ ਗੱਲ ਇਹ ਹੈ, ਸੰਜੇ ਨਿਰੂਪਮ ਦਾ ਬਿਆਨ ਆਇਆ, ਮੈਂ ਕਮਲਨਾਥ ਦੀ ਉਮਰ ਦੇਖੀ 73 ਸਾਲ, ਮੈਂ ਕਹਿੰਦਾ ਦਿੱਗੀ ਰਾਜਾ ਦੀ ਦਿਗਵਿਜੇ ਦੀ ਉਮਰ ਦੇਖੀ 73 ਸਾਲ, ਉਹ ਸਿੱਧਾ ਨਿਸ਼ਾਨ ਉਹਨਾਂ ਦਾ ਉੱਥੇ ਆ ਵੀ ਰਿਟਾਇਰ ਕਰੋ ਇਹਨਾਂ ਨੂੰ। ਮੈਂ ਕਹਿੰਦਾ ਜੀ ਦੇਖੋ ਗੱਲ ਇਹ ਹੈ, ਇਹ ਹੁਣ ਬੈਠ ਕੇ ਅਸੀਂ ਹੁਣ ਜਸ ਪੰਜਾਬੀ ਤੇ ਤਾਂ ਫੈਸਲਾ ਨਹੀਂ ਕਰਨਾ, ਇਹ ਪਾਰਟੀ ਦੇ ਵਿੱਚ ਫੈਸਲਾ ਕਰੋਗੇ, ਕਿੱਥੇ ਫੈਸਲਾ, ਪਾਰਟੀ ਜੋ ਹੋਣਾ ਹੈ ਨਾ, ਜੇ ਕੋਈ ਸੁਝਾਅ ਦੇ ਤਾਂ ਪਾਰਟੀ ਜਾਊਗਾ, ਤੁਸੀਂ ਜੇ ਕਹੋਗੇ ਜਸ ਪੰਜਾਬੀ ਤੇ ਫੈਸਲਾ ਕਰੀ ਉੱਥੇ ਕਰ ਲੈਣਗੇ। ਯਾਨੀ ਕਿ ਪਾਰਟੀ ਰਿਟਾਇਰਮੈਂਟ ਪਲਾਨ ਬਾਰੇ ਹੁਣ ਸੋਚੇਗੀ ਜ਼ਰੂਰ। ਮੈਂ ਕਹਿੰਦਾ ਪਾਰਟੀ ਦੇ ਵਿੱਚ ਆਲਰੇਡੀ ਪਹਿਲਾਂ ਕ੍ਰਾਈਟੇਰੀਆ ਬਣੇ ਹੋਏ ਆ, ਜੇ ਕਿਸੇ ਨੂੰ ਕੋਈ ਗੱਲ ਹੈਗੀ ਪਾਰਟੀ ਫੋਰਮ ਤੇ ਕਹਿੰਦਾ, ਕੋਈ ਪਾਰਟੀ ਦਾ ਲੀਡਰ ਕਹਿੰਦਾ, ਉਹ ਹੁਣ ਇੱਥੇ ਫੈਸਲਾ ਥੋੜਾ ਹੀ ਹੋਣਾ, ਉਹ ਫੈਸਲਾ ਤਾਂ ਪਾਰਟੀ ਦੇ ਫੋਰਮ ਤੇ ਹੋਣਾ। ਪੁੱਲਰ ਸਾਹਿਬ, ਤੁਸੀਂ ਚੋਰ ਮੋਰੀਆਂ ਰਾਹੀਂ ਸਾਰਾ ਕੁਝ ਕਰੀ ਜਾਂਦੇ, ਚੋਰ ਦਰਵਾਜ਼ੇ ਰਾਹੀਂ ਸੱਤਾ ਹਾਸਲ ਕਰਨਾ ਚਾਹੁੰਦੇ, ਕਿਉਂ ਕਰਦੇ ਪਏ ਤੁਸੀਂ ਇੱਦਾਂ ਕਿ ਕਾਂਗਰਸ ਦੀ ਲਾਈਨ ਨੂੰ ਲੰਬਾ ਕਰਦੇ ਪਏ, ਜਿਵੇਂ ਪਹਿਲਾਂ ਕਾਂਗਰਸ ਕਰਦੀ ਰਹੀ, ਤੁਸੀਂ ਕਹਿੰਦੇ ਉਵੇਂ ਹੀ ਕਰਨਾ, ਵੱਖਰਾ ਕੁਝ ਨਹੀਂ ਕਰਨਾ, ਉਵੇਂ ਹੀ ਚੱਲਣਾ। ਦੇਖੋ ਨਾ ਤਾਂ ਸਾਨੂੰ ਕਿਸੇ ਚੋਰ ਦਰਵਾਜ਼ੇ ਦੀ ਲੋੜ ਹੈ, ਨਾ ਸਾਨੂੰ ਕਿਸੇ ਫਰੰਟ ਦੇ ਦਰਵਾਜ਼ੇ ਦੀ ਲੋੜ ਹੈ। ਕਾਂਗਰਸ ਕੋਲ ਆਪਣਾ ਘਰ ਸਾਂਭਿਆ ਨਹੀਂ ਜਾ ਰਿਹਾ ਹੈਗਾ, ਇੱਕ ਇਕੱਲਾ ਔਰ ਇਕੱਲਾ ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕਰਕੇ ਸੋਨੀਆ ਗਾਂਧੀ ਨੇ ਕਿ ਉਹਨੂੰ ਹੀ ਪ੍ਰਾਈਮ ਮਿਨਿਸਟਰ ਬਣਾਉਣਾ, ਉਹਨੂੰ ਹੀ ਫਰੰਟ 'ਤੇ ਰੱਖਣਾ ਹੈ। ਇੰਨੇ ਵੱਡੇ ਵੱਡੇ ਜਿਹੜੇ ਪਰਿਵਾਰ ਸੀਗੇ, ਜਿਨ੍ਹਾਂ ਦੇ ਇੰਨੇ ਵੱਡੇ ਵੱਡੇ ਲੀਡਰ ਸੀਗੇ, ਚਾਹੇ ਆਪਾਂ ਪਾਇਲਟ ਲਾ ਲਈਏ, ਚਾਹੇ ਸਿੰਧੀਆ ਲਾ ਲਈਏ, ਹੋਰ ਵੀ ਬਹੁਤ ਸਾਰੇ ਐਸੇ ਲੀਡਰ ਨੇ ਜਿਨ੍ਹਾਂ ਨੂੰ ਅੱਖੋਂ ਪਰੋਲੇ ਕੀਤਾ ਗਿਆ। ਮੈਂ ਪਾਇਲਟ 'ਤੇ ਕੋਈ ਅੱਖ ਨਹੀਂ, ਅੱਜ ਅੱਜ ਦੀ ਤਰੀਕ ਦੇ ਵਿੱਚ ਉੱਥੇ ਵੀ ਉੱਥੇ ਸਿਆਪਾ ਪਿਆ ਹੈ, ਰਾਜਸਥਾਨ 'ਚ ਵੀ ਸੇਮ ਲੜਾਈ ਚੱਲ ਰਹੀ ਹੈ, ਉੱਥੇ ਵੀ ਜਿਹੜੀ ਹੈਗੀ ਹੈ, ਉੱਥੇ ਵੀ ਅਹਿਮ ਦੀ ਲੜਾਈ ਚੱਲ ਰਹੀ ਹੈ, ਪਾਇਲਟ ਦੇ ਜਿਹੜੇ ਨਹੀਂ ਪੁੱਛਿਆ ਜਾ ਰਿਹਾ ਉੱਥੇ, ਉਹ ਵੀ ਇਸੇ ਲੜਾਈ ਦੇ ਵਿੱਚ ਇਸੇ ਫਰੰਟ 'ਤੇ ਹੈ। ਜਿਹੜੇ ਉਹ ਲੋਕ ਨੇ ਜਿਹੜੇ ਯੂਥ ਸੀਗਾ ਇਹਨਾਂ ਦੇ ਕੋਲ, ਉਹ ਜਿਹੜਾ ਸੈਕਿੰਡ ਜਿਹਨੂੰ ਕਹਿ ਲਓ ਵੀ ਲੈਵਲ ਸੀਗਾ, ਉਹਨੂੰ ਇਹ ਸਾਂਭ ਨਹੀਂ ਰਹੇ ਹੈਗੇ। ਔਰ ਤੁਸੀਂ ਸਾਂਭਣਾ ਹੁਣ, ਦੇਖੋ ਗੱਲ ਸੁਣੋ, ਜੇਕਰ ਕੋਈ ਚੰਗਾ ਲੀਡਰ ਹੈ ਜਿਹਨੂੰ ਲੋਕ ਜਿਹੜੀ ਹੈ ਜਨਤਾ ਚਾਹੁੰਦੀ ਹੈ ਔਰ ਜਨਤਾ ਉਹਦੇ ਪਿੱਛੇ ਹੈ, ਅਗਰ ਉਹ ਸਾਡੇ ਕੋਲ ਸਾਡੇ ਘਰ 'ਚ ਆਉਂਦਾ ਹੈ, ਅਸੀਂ ਤਾਂ ਸਾਂਭਾਂਗੇ ਉਹਨੂੰ। ਜੇ ਇਹਨਾਂ ਕੋਲ ਨਹੀਂ ਸਾਂਭਿਆ ਜਾਂਦਾ ਤੇ ਉਹਦੇ ਲਈ ਸਾਨੂੰ ਨਾ ਇਹ ਕਹਿਣ ਵੀ ਚੋਰ ਮੋਰੀ ਥਾਣੀ ਜਾ ਰਹੇ, ਚੋਰ ਦਰਵਾਜ਼ੇ ਸਾਹਮਣੇ। ਮੈਂ ਛੋਟਾ ਛੋਟਾ ਬ੍ਰੇਕ ਲੈਣਾ, ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਬੀਜੇਪੀ ਕੀ ਸਾਂਭਣਾ ਚਾਹੁੰਦੀ ਹੈ ਤੇ ਕੀ ਸਾਂਭ ਰਹੀ ਹੈ, ਬੀਜੇਪੀ ਦੀ ਆਈਡੀਓਲੋਜੀ ਕੀ ਹੈਗੀ ਹੈ ਤੇ ਸਵਾਲ ਕੀ ਹੈਗਾ ਬੀਜੇਪੀ ਤੋਂ, ਉਹ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਪੁੱਛੂਗਾ ਜ਼ਰੂਰ। ਪਰ ਸਵਾਲ ਇਹ ਵੀ ਹੈਗਾ, ਕਾਂਗਰਸ ਵਿੱਚ ਇੰਦਰਾ, ਇੰਡੀਆ ਤੇ ਸਿੰਧੀਆ ਹੁਣ ਕਿੱਥੇ ਆ? ਬ੍ਰੇਕ ਤੋਂ ਵਾਪਸ ਆ ਰਿਹਾ। ਕਾਂਗਰਸ ਕਮਾਨ ਵਾਲੀ ਮੁਸ਼ਕਲ ਦਾ ਸ਼ਿਕਾਰ ਹੋਰ ਕੌਣ ਕੌਣ ਹੋਵੇਗਾ? ਕਮਲਜੀਤ ਸਿੰਘ ਜੀ, ਸਰ ਤੁਸੀਂ ਯੂਥ ਨੂੰ ਰੀਪ੍ਰੈਜੈਂਟ ਕਰਦੇ ਹੋ, ਯੂਥ ਨੂੰ ਕਿਹੜੀ ਪਾਰਟੀ ਜਗ੍ਹਾ ਨਹੀਂ ਦੇਣਾ ਚਾਹੁੰਦੀ ਜਾਂ ਸਿਰਫ ਕਾਂਗਰਸ ਹੀ ਜਗ੍ਹਾ ਨਹੀਂ ਦੇਣਾ ਚਾਹੁੰਦੀ? ਮੈਨੂੰ ਲੱਗਦਾ ਇੱਥੇ ਇਹ ਸਵਾਲ ਦੇਖਣ ਨੂੰ ਭਾਵੇਂ ਇੱਦਾਂ ਲੱਗ ਰਿਹਾ ਕਿ ਯੂਥ ਦੀ ਜਗ੍ਹਾ ਦਾ ਮਾਮਲਾ ਹੈ, ਪਰ ਮੈਨੂੰ ਲੱਗਦਾ ਸਵਾਲ ਉਦੋਂ ਗਹਿਰਾ, ਇਹ ਸਰਫੇਸੀਅਲ ਲੁੱਕ ਹੈ ਜਿਹੜੀ ਇਸ ਤਰ੍ਹਾਂ ਲੱਗ ਰਹੀ ਹੈ। ਸਵਾਲ ਇਸ ਤੋਂ ਗਹਿਰਾ ਇਸ ਕਰਕੇ ਹੈ ਕਿਉਂਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਹੀ ਕੁਛ ਨਵਾਂ ਘਟ ਰਿਹਾ।
ऐसा कुछ हो रहा है कि जिहड़े व्यक्ति जिहड़े ने वह कुछ देर पहला लोगों को गए अगेंस्ट BJP एक वर्डिक्ट लैण वास्ते, वह लोगों को कोई दिक्कत नहीं आ रही, सिर्फ तो सिर्फ अपनी पोजिशन का तर्क दे के वह दोबारा BJP के जा सकते हैं। पहले कहते हैं माफ करो महाराज, हूँ महाराज नाल है, महाराज हूँ बिल्कुल नाल ने। सो देश की राजनीति के नवे किस्म की सफबंदी जी है सामने आ रही है, और मैं सफबंदी उत्ते कहना चाहना पहली बार नहीं कांग्रेस का सब हुंदा रहा, यह हुंदा रहा, लेकिन जी नवी गल मैं महसूस हो रही है सारे मामले के कि यह सारे जिहड़ा आपां उस वेले गल कर रहे हैं जदों देश जिहड़ा एक वड्डे आर्थिक संकट के विचों भी लंघ रहा है, जदों बैंकां डिग रही ने, जदों वड्डे वड्डे तकड़े तकड़े लोग जिहड़े ने करोड़ां रुपये का करजा लैके बैंकां तों वो NPA बना रहे हैं, ठीक उस दौर के वड्डे वड्डे रजवाड़ा कराने वो भी BJP वालू शिफ्ट हो रहे हैं। ये जी देखने वाली गल है कि शाही खानदान जिहड़ा है अपने आप एक करैक्टर है उन्होंने नाल अटैच्ड, जिहड़े कांग्रेस ने अज तक टिका के रखे हुए सी वो अपने अपने हौली हौली मतलब वो इस तरह लग रहा है भी वो सारे इकट्ठे हो रहे हैं जिथे कि ना कि पोलीटिकल पावर से इकोनॉमिक पावर का जिहड़ा सेंटर है उधर नू जा रहे हैं, चाहे इकोनॉमिक पावर है चाहे सत्ता तिजोरी की चाबी है जी रजवाड़ा शाही को सारियां BJP वाल जा रही है, वो सारा उधर नू शिफ्ट हो रहा है, ये फिनोमेना जिहड़ा है वो साडे सामने है, देश जिहड़ा है वो तिखे तरीके नाल राइट वल नू पोलराइज करन दी कोशिश जिहड़ी हैगी उह तकड़े रजवाड़ा शाही घराणे अंबानियां वर्गे जिहड़े तकड़े जिहड़े कारपोरेट अदारे ने उह कर रहे ने। कमल जी तुसीं इत्थे बैठ के डिबेट च कहिंदे रहे हो कि BJP दा कमल दा कमजोर हो रहा, अज तुसीं आप मान रहे हो कि BJP दा कमल मजबूत हो रहा। मैं कहना यह चाह रहा हां भी जिहड़ा देश दे नूं लुट्टण खाण दे उत्ते तकड़ा होया तुरिया होया तबका है ना, वह फटाफट जिहड़ा हैगा सत्ता दे केंद्र दे दुआले मजबूती दे नाल इकट्ठा हो रहा है। नहीं कह रहा कि हिंदुस्तान दे दूजे पासे मजबूरी तां नहीं, दूजे पासे करोड़ां लोक उह ने मैं कह रहा हाँ मजबूरियां ने उन्होंने प्रॉफिट उन्होंने अपने मेंटेन रखने ने, उन्होंने कारोबार मेंटेन रखने लेकिन लेनी थी मजबूरी है कि सत्ता दा, बिल्कुल सत्ता दा लालच सी, सत्ता दा पार्ट रहना है उन्होंने। दूजे पासे मैं हजे भी यह मन है कि करोड़ा ऐसे लोग ने जिहड़े इसका शिकार भी हो रहे हैं, वह करोड़ा लोगों की आवाज हले सामने आनी बाकी है। सवाल यह कांग्रेस बदल गई है जां कांग्रेस नूं बदलने वाला एक जिहड़ा सामने एक रखिया जा रहा तर्जमा करके भी कांग्रेस बदल गई है। देखो जिहड़े बंदे जा रहे हैं BJP वल भावें वह पायलट की गल हो रही है तो सिंधिया की गल सिंधिया तो ज्वाइन अज कर ही गया पायलट भी जा रहे जा सकता पायलट नहीं जाना जाना ही पैंदा आ इस करके बंदे तो जाने लई इन्हां नूं कुछ दिक्कत नहीं आऊगी। वसुंधरा राजे सिंधिया पहले ही उधर हैगी आ जिहड़ी इहदी दादी सीगी विजय राजे सिंधिया वह पहला कांग्रेस विच सी दो बारी कांग्रेस दीआं सीटां MP लड़ के जीती मतलब शुरू च ही इहदी सिंधिया दी मैं गल कह रहा तो उदों बाद फिर वह दूजे BJP जदों नड्डा साहब ने कीता राजमाता BJP हाँ बिल्कुल राजमाता BJP च चलेगी इस तरीके नाल इह जांदे रहे राजमाता कई बणियां होर भी कई सीगियां कुछ तो जेल दे विच भी सीगियां विजय राजे सिंधिया दे नाल उह भी बाद विच मतलब हाँ नहीं डिबेट पवांगे। मोटे तौर पर मैं ये कहना चाहुंदा हां कि ये जिन्ने ही राजवाड़ा शाही की बैकग्राउंड दिया कुछ नूं छड्ड के VP सिंह जां एक दो नूं होर नूं छड्ड के तुसीं बहुते तार हमेशा अंग्रेजां दे भी नाल रहे सी एन सत्ता का आनंद माणदे आ ते अज भी जदों इन्हां लगता आ कि सत्ता इधर ज़्यादा भारी आ इत्थे ज़्यादा उन्हां नूं आराम सुख सहूलत मिल सकदियां वह लोगों का उन्होंने कख लेना देना नहीं है ना उन्होंने दिमाग दे विच वोटरां दा परिवार पहला भी कर सकता सीगा उन्होंने पूरा पूरा परिवार इन्हां नाल जुड़िया होया पहला भी फैसला किया जा सकता सीगा हुण ही क्यों तंग परेशान होए सिंधिया साहब नहीं देखो कमला सरकार तुसी कह रहे हैं कि यूथ वाली गल हुण यूथ दा जिहड़ा सब तो वड्डा लीडर ते राहुल गांधी आ उहदी आप नहीं कोई टिकाणा है उहनूं भज्जणा ही पिया मैं कहूंगा जे उहनूं जो जोदी रिस्पैक्ट मिलनी चाहीदी आ उहनूं कांग्रेस दे विच जां उहदी कमांड चलदी हुंदी तो रिजाइन क्यों करता उहने कहा कि मैं पिछे मुड़ के अजे तक नहीं देखिया अपनी मां नूं उस वड्डी उम्र वाले नूं एक पहली जनरेशन वाले नूं अपने कमांड देनी पई ना इस करके जे सेंटर दे विच ही कोई यूथ लई जगह नहीं तो स्टेटां दे विच ते कित्थे होणी है लीडरशिप दे विच ओह गल ते हैगी आ जे तुसीं यूथ वाला मामला लो ये हल किया जा सकता पर
क्योंकि पार्टियां प्रोग्रामों के उत्ते नहीं चल रही, पार्टियां किसी विचार के उत्ते नहीं चल रही, पार्टियां ना कॉन्स्टिट्यूशन के उत्ते चल रही, जिसकी सहु चक के लगते हैं पार्टियां चल रही निजी तौर के उत्ते, चेहरे हैगे चेहरों के पिछे सत्ता हैगी, उन्होंने पिछे रेता बजरी ट्रांसपोर्ट सारे की लुट हैगी। इंदिरा नहरू का दौर खत्म हो चुका है कांग्रेस के मेरा इस तरीके ने इंदिरा नहरू ने कांग्रेस को चलाया सी, वो दौर खत्म हो गया। इंदिरा का तो खैर चलो बड़ा एक ट्रांजिशनल पीरियड सी, वो मैं उसनू नहरू के नाल नहीं जोड़ता, पर नहरू की जिहड़ी पॉलिसी सीगी वो फिर भी एक किस्म की उन्हां दिनां दे हिसाब दे नाल ठीक ठाक सीगी, जिहदे विच उन्होंने वड्डे पद्धर के पबलिक सैक्टर नू लैके आए, किसी वेले अद्धे तों वध जीडीपी पबलिक सैक्टर दे विचों देश दे विच हुंदी सीगी, जिहदे करके स्वतंत्र पार्टी भी बनी सी, तुहानूं पता वो सारे रजवाड़े सी राजगोपालचारी वगैरह वगैरह ने उन्होंने बनाई सी, ते बहुत सारे राजे उदों भी जिहड़े तंग सी कांग्रेस तों उन्हां दे विच चले गए सी, बाकी बाद विच 74 75 दे विच स्वतंत्र पार्टी मर्ज हो गई दूजी पार्टी दे विच। इस करके मैं ये कहना कि यह हमेशा राजे जिहड़े आ भावें सचिन पायलट होए जां होर होण, ये सारे सेंटर राइट रहे आ, इन्हां नूं उही सुखदाई लगता, इहदे च यूथ का एक फैक्टर हो सकता, पर जिथे इन्हों सत्ता स्ट्रोंग लगेगी शिफ्ट कर जाएंगे, कल नूं इन्हां नूं ये लगे कि कांग्रेस के पैर लग गए, कांग्रेस वर्गी पार्टी कोई होर लग आराम नाल कोई दिक्कत ही नहीं इन्हां नूं। ठीक है सर, सनोपर की जिस तरीके कमलनाथ होरां ते इल्जाम लगते रहे हैं, कमलनाथ ते 84 वाले इल्जाम भी लगते रहे हैं, जे कमलनाथ होरां नूं तुसीं ला देंदे जां जिहड़े यूथ तुहाडा लीडर हैगा इन्हां नूं कोई सत्ता दी चाबी तुसीं सौंप देंदे, ये संकट टालिया जा सकदा सी जां नहीं? कांग्रेस मन देखो देखो केपी जी, मैं ना उही गल्ल कई गल्लां दा मैनूं कई सवाल तां इदां दे आ वी तुसीं जिस बंदे नूं मैं तुहानूं पहलां दस के हटिया 2002 चो पॉलिटिक्स दे विच इंट्रोड्यूस हुंदा है, वह हर बार उन्होंने जोड़ी सीट मंगी, तुसीं तां कहिंदे नहीं वह गुणा तो मंगता रहा, गुणा मिलती रही, ग्वालियर तो मंगता रहा, ग्वालियर मिलती रही, उस बैल्ट दे विच उहदे मुताबक ही एम एल दीआं टिकटां मिलदियां रहियां, फिर उस तो बाद इलेक्शन हार गए, ग्वालियर मंगते पे सी ना, ग्वालियर नहीं दी गुणा तो हार गए, गुणा ही मंगता सी, क्योंकि तुसी नहीं नहीं साफ तौर पे कहता सीगा भी ग्वालियर दी ओही बंदा सी, सोखी सीट आ ओ नहीं मिलेगी, ओ ग्वालियर दी ओही वड्डे लीडर नु ओखी सीट ते लड़ना पौगा, ओ सर जी नहीं, ओ गुणा ग्वालियर तो गुणा आप ही आए सी, कि ग्वालियर तो गुणा जाना भी नहीं सी चाहते, ग्वालियर ग्वालियर भी उहनां दा ही बंदा इहनूं इलेक्शन गुणा दी ओही पुरानी सीट, उहनां दी टिकट ही उहनां नूं इलेक्शन च ग्वालियर भी उहनां दे बंदे नूं दित्ती गई सी, ठीक आ उहनां दी जो मर्जी कह सकदे आ, अधिकार आ सानूं, पर दूजी गल जिहड़ी जो मैं तुहानूं कहा उस खिते दे विच सारियां टिकटां सारा कुछ उन्हां दे मुताबक हुंदा रहा, और उन्हां नूं बणदे मुताबक मिनिस्टर दीआं ओह भी दित्तियां, हुण रट्टा जे देखो गल इह आ वी जे तुसीं इलैक्शन हार गए तो उहदे विच देखो पार्टी हारी है सारी, तो उहदे विच तुसीं कहो भी बिना सत्ता तो रह ही नहीं सकते भी हुण मैनूं राज्यसभा भी दिओ, देखो गल इह आ ना वी हुण मैनूं राज्यसभा भी मैनूं ही दे दिओ, इह गल्लां पार्टी च नहीं चलदियां, हुण तुसीं मैनूं मिल लैट मी कंप्लीट, देखो तुसीं इह कहो भी हुण कल नूं आपां कहीए भी कमलनाथ नूं दी थां ते इहनूं बणा दिंदे तां बच जांदे, इदां नहीं हुंदा, पार्टियां च ना इदां दे फैसले हुंदे आ ना इदां दे समझौते करने चाहीदे, सिंधिया सिंधिया दे मुकाबले सरकार दी बली देना कांग्रेस नूं मंजूर है, चलदा रहना सिस्टम है, चलदा रहना। पुलर साहब, पुलर साहब तुसीं बहुत परिवारवाद का रौला पाउंदे सी, परिवारवाद नहीं हैगा बीजेपी, हुण परिवारवाद नूं तुसीं हुलारा दे रहे हो, सारे परिवार ही तां चक के लिया रहे हो तुसीं, देखो जिहड़ा तुसीं कहना बंद कर दिओ परिवारवाद दे खिलाफ, मैं दस्सदा उस परिवार के हर दी अपनी एक इंडिविजुअल कपैसिटी के लीडरशिप चल रही है, जिहड़ी गल तुसीं कह रहे हो कि परिवारवाद नूं असीं वधावा नहीं देना, इस तरह तो धूमल के बेटे जिहड़े अनुराग ठाकुर ने वह अपनी कपैसिटी के अज खड़े ने, अज धूमल नहीं है, मैं तुहाडे तों कहने तो पहले कहता मैं भी अज धूमल नहीं है कितने, लेकिन अज अनुराग ठाकुर है अगे, वो काम कर रहे हैं जित के आए है वो अगे आ रहे हैं, जो लोगों के काम करते तो आए अगे, सिंधिया परिवार के भी जिहड़े लोग काम कर रहे ऑलरेडी वसुंधरा राजे सिंधिया जिहड़े हैगे ने वो चीफ मिनिस्टर साडे उत्थे रहे है, एक बार नहीं दो तीन वारी रहे है, जिहड़ी इन्हां दी एक दूसरी भूआ हैगी जशोधरा वो भी राज्यसभा मैंबर रहे ने, एम पी रहे है, पहला राजमाता सीगे वो भी रहे ने, ईवन सिंधिया जी ने आप भी पहली इलैक्शन जिहड़ी सी बीजेपी तो जित्ती सीगी जनसंघ दे टाइम दे उत्ते, लेकिन उस तों बाद चलो कांग्रेस चले गए। देखो आपां बार बार ये गल कहीए जिहड़ा अज मध्य प्रदेश विच चल रहा हैगा, जिस तरह भी सिंधिया जिहड़ा हैगा चाहे साडे चाहे, लेकिन सिंधिया ने बार बार उन्होंने नॉक किया कि इत्थे सब कुछ ठीक नहीं चल रहा हैगा, और कमलनाथ जां इन्हां दी लीडरशिप ने उसकी कोई परवाह नहीं की, दिग्विजय दे जां कमलनाथ दे उहदे अगेंस्ट सीधे बयान सीगे कि जो मर्जी कर ले, तुसीं फायदा चक लिया, नहीं फायदा किने चक्या, एक चीज़ दसो अं फायदा चकने वाले कौन होंगे हैं, अगर बंदे इन्होंने सामभिया नहीं अगला तुहाडे कोल आउंदा है असी उहनूं सामभ लिया ठीक है, चलो ठीक है, मैं एक सवाल दा जवाब दूं, ब्रेक ते जाणा मैं, बादलों च परिवारवाद है। देखो मैं फिर उस गल्ल ते आउंदा कि जदों
कोई बंदा अपनी इंडिविजुअल कपैसिटी दे विच मेहनत करके इलैक्शन लड़ के अगे आउंदा है फ्रंट ते आउंदा है ते उन्हूं तुसीं नहीं कह सकते एक कह जिहड़ी परोस के देती कि ठीक है जी मैं चीफ मिनिस्टर सीगा राहुल गांधी हुण 6 महीने रह गए इलैक्शन जित्तियां सोनिया गांधी ने भी इलैक्शन जित्तियां फिर तुसीं उहनां नूं परिवारवाद क्यों कहिंदे देखो गल सुनो तुसीं ਤੁਹਾਨੂੰ ਜਿਵੇਂ ਸੂਟ ਕਰਦਾ ਉਵੇਂ ਕਹਿੰਦੇ ਨਾ ਫਿਰ ਮੈਂ ਤਾਂ ਸਿੰਪਲ ਜਿਹਾ ਸਵਾਲ ਕੀਤਾ ਬਾਦਲ ਪਰਿਵਾਰਵਾਦ ਹੈ ਜਾਂ ਨਹੀਂ ਮੈਂ ਦੱਸਦਾ ਕਿ ਮੈਂ ਉਹੀ ਦੁਬਾਰਾ ਫਿਰ ਤੁਹਾਨੂੰ ਰਿਪੀਟ ਕਰ ਦਿੰਦਾ ਕਿ ਅਗਰ ਇੰਡੀਵਿਜੁਅਲ ਕਪੈਸਿਟੀ ਦੇ ਉੱਤੇ ਬੰਦਾ ਚਲਾ ਕੇ ਆਉਂਦਾ ਹੈ ਅੱਜ ਰਾਹੁਲ ਗਾਂਧੀ ਕੋਲ ਨਹੀਂ ਚੱਲੀ ਚਾਹੇ ਉਹਨਾਂ ਦਾ ਪਰਿਵਾਰਵਾਦ ਸੀਗਾ ਚਾਹੇ ਜੋ ਮਰਜ਼ੀ ਸੀਗਾ ਰਾਹੁਲ ਗਾਂਧੀ ਕੋਲ ਨਹੀਂ ਚੱਲਿਆ ਸੋਨੀਆ ਗਾਂਧੀ ਨੇ ਫਿਰ ਸੰਭਾਲਿਆ ਔਰ ਅੱਜ ਸੋਨੀਆ ਗਾਂਧੀ ਦੀ ਵੀ ਕਪੈਸਿਟੀ ਖਤਮ ਹੋ ਗਈ ਹੈ ਚਲਾਉਣ ਦੀ ਅੱਗੇ ਕਿਸੇ ਨੂੰ ਫਰਦਰ ਰਿਸਪੋਂਸਿਬਿਲਟੀ ਨਹੀਂ ਦਿੱਤੀ ਜਾ ਰਹੀ ਚਲੋ ਠੀਕ ਠੀਕ ਹੈ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਕਿ ਸਿੰਧੀਆ ਵਾਲਾ ਸੰਕਟ ਆ ਜਿਹੜਾ ਉਹ ਦੇਸ਼ ਦੀ ਸਿਆਸਤ ਵਿੱਚ ਕੋਈ ਅਸਰ ਪੈਦਾ ਕਰੇਗਾ ਕੋਈ ਨਵੀਂ ਲਹਿਰ ਪੈਦਾ ਕਰੇਗਾ ਜਾਂ ਇਸ ਨੂੰ ਲਹਿਰ ਨਾ ਕਹਿ ਕੇ ਅਸੀਂ ਇਹ ਕਹੀਏ ਕਿ ਲੋਕ ਰਾਜ ਦਾ ਘਾਣ ਕਰਨ ਵਾਲੀ ਸਿਆਸਤ ਆ ਜਿਹੜੀ ਹੋਰ ਬੁਲੰਦੀਆਂ ਛੂਏਗੀ ਹੋਰ ਅੱਗੇ ਵਧੇਗੀ ਕਿ ਇਸ ਸਵਾਲ ਦੇ ਨਾਲ ਇਸ ਡਿਬੇਟ ਨੂੰ ਅੱਗੇ ਵਧਾਈਏ ਬ੍ਰੇਕ ਤੋਂ ਵਾਪਸ ਆ ਕੇ ਪ੍ਰੋਫੈਸਰ ਮਨਜੀਤ ਸਿੰਘ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਾਂਗਰਸ ਕਮਾਉਣ ਵਾਲੀ ਮੁਸ਼ਕਲ ਦਾ ਸ਼ਿਕਾਰ ਹੋਰ ਕੌਣ ਕੌਣ ਹੋਵੇਗਾ ਕਮਲਜੀਤ ਮੈਂ ਇੱਕ ਚੀਜ਼ ਤੁਹਾਡੇ ਸਾਹਮਣੇ ਚਾਹੁੰਦਾ ਜਿਹੜੇ ਸੋਨੀਆ ਗਾਂਧੀ ਰਾਹੁਲ ਗਾਂਧੀ ਦਾ ਜ਼ਿਕਰ ਹੋਇਆ ਉਹਨੇ ਸਵਾਲ ਇਹ ਹੈ ਕਿ ਕਾਂਗਰਸ ਵਿੱਚ ਕਪਤਾਨੀ ਦੀ ਮੁਸ਼ਕਲ ਆ ਸਭ ਤੋਂ ਵੱਡੀ ਕਪਤਾਨੀ ਦੀ ਮੁਸ਼ਕਲ ਜੇ ਤੁਸੀਂ ਇਕੱਲੀ ਪਾਰਟੀ ਤੋਂ ਲਓਗੇ ਤੁਸੀਂ ਸਰਕਾਰਾਂ ਦੇ ਨਾਲ ਵੀ ਲੈ ਸਕਦੇ ਹੋ ਕਮਲਨਾਥ ਅਤੇ ਸਿੰਧੀਆ ਦਾ ਵਿਵਾਦ ਉੱਧਰੋਂ ਗਹਿਲੋਤ ਅਤੇ ਪਾਇਲਟ ਦਾ ਵਿਵਾਦ ਇੱਧਰੋਂ ਕੈਪਟਨ ਸਾਹਿਬ ਨਾਲ ਸਿੱਧੂ ਦਾ ਵਿਵਾਦ ਆ ਜਿਹੜੇ ਮਰਜ਼ੀ ਹੋਰ ਤੁਹਾਡਾ ਦਿਲ ਕਰਦਾ ਉਹ ਜੋੜ ਲਿਓ ਇਹ ਸਾਰੀ ਕਮਾਣ ਵਾਲੀ ਮੁਸ਼ਕਲ ਆ ਦੇਖੋ ਮੈਨੂੰ ਇਹ ਲੱਗਦਾ ਵੀ ਇਹ ਕਾਰਨ ਨਹੀਂ ਇਹ ਲੱਛਣ ਨੇ ਕਾਰਨ ਇਦੋਂ ਡੂੰਘੇ ਨੇ ਜੇ ਅਸੀਂ ਇਹਨਾਂ ਨੂੰ ਕਾਰਕ ਸਮਝ ਲਈਏ ਤਾਂ ਇਹ ਬੜੀ ਟੈਕਨੀਕਲ ਸਾਰੀ ਦੀ ਸਾਰੇ ਮਾਮਲਾ ਬਣ ਜਾਏਗਾ ਕਿ ਕਾਂਗਰਸ ਜਿਹੜੀ ਹੈਗੀ ਇਹ ਕੁਝ ਪੀ ਆਰ ਏਜੰਸੀਆਂ ਇਨਵੋਲਵ ਕਰੇ ਅਤੇ ਚੀਜ਼ਾਂ ਜਿਹੜੀਆਂ ਹੱਲ ਹੋ ਜਾਣਗੀਆਂ ਜਿਹੜੀ ਗੱਲ ਸਾਨੂੰ ਸਮਝਣੀ ਪੈਣੀ ਆ ਉਹ ਇਹ ਆ ਕਿ ਜੋ ਸਿੰਧੀਆ ਨੇ ਅੱਜ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਹੁਣ ਕਾਂਗਰਸ ਪਹਿਲਾਂ ਵਾਲੀ ਕਾਂਗਰਸ ਇਹਦਾ ਮਤਲਬ ਅੱਜ ਬੀਜੇਪੀ 'ਚ ਜਾਣ ਨਾਲ ਸਿੰਧੀਆ ਨੂੰ ਕੁਛ ਉਹ ਮਿਲ ਰਿਹਾ ਜੋ ਪਹਿਲਾਂ ਉਸਨੂੰ ਕਾਂਗਰਸ 'ਚੋਂ ਮਿਲਦਾ ਸੀ ਸਾਨੂੰ ਇਹ ਸਮਝਣਾ ਪਏਗਾ ਕਿ ਅੱਜ ਉਹਦੇ ਵਾਸਤੇ ਜੋ ਰੋਲ ਕਿਸੇ ਜ਼ਮਾਨੇ 'ਚ ਕਾਂਗਰਸ ਕਰ ਰਹੀ ਸੀ ਅੱਜ ਉਹਦੇ ਵਾਸਤੇ ਉਹ ਰੋਲ ਹੁਣ ਬੀਜੇਪੀ ਕਰ ਰਹੀ ਹੈ ਸੋ ਸਾਨੂੰ ਸਮਝਣਾ ਇਹ ਪਏਗਾ ਕਿ ਜਿਹੜੀ ਇਹ ਰਜਵਾੜਾ ਸ਼ਾਹੀ ਹੈ ਜਿਹੜਾ ਇਸ ਕਿਸਮ ਦਾ ਐਲੀਮੈਂਟ ਜਿਹੜਾ ਕਾਂਗਰਸ ਦੇ ਦੁਆਲੇ ਪਹਿਲਾਂ ਤੋਂ ਇਕੱਠਾ ਹੋਇਆ ਹੋਇਆ ਸੀ ਜਿਨ੍ਹਾਂ ਨੂੰ ਕਾਂਗਰਸ ਚਲਾ ਕੇ ਉਹਦੇ ਆਧਾਰ ਦੇ ਉੱਤੇ ਇੱਕ ਦੇਸ਼ ਨੂੰ ਇੱਕ ਸੈਕੂਲਰ ਡੈਮੋਕ੍ਰੈਟਿਕ ਕੰਟਰੀ ਦਾ ਦਾਅਵਾ ਕਰਦੀ ਰਹੀ ਹੈ ਅਸਲ ਦੇ ਵਿੱਚ ਉਹ ਦਾਅਵੇ ਦੀ ਪੋਲ ਖੁੱਲ੍ਹ ਰਹੀ ਹੈ ਅਸਲ ਦੇ ਵਿੱਚ ਕ੍ਰਾਈਸਿਸ ਇੱਥੇ ਹੈ ਤੁਸੀਂ ਪਹਿਲਾਂ ਵੀ ਗੱਲ ਕੀਤੀ ਵੀ ਕੀ ਕਾਂਗਰਸ ਦੇ ਵਿੱਚੋਂ ਨਹਿਰੂ ਇੰਦਰਾ ਇਹ ਸਾਰਾ ਦੌਰ ਖਤਮ ਹੋ ਗਿਆ ਤਾਂ ਮੈਂ ਇਹ ਕਹਿਣਾ ਚਾਹ ਰਿਹਾ ਕਿ ਇਹ ਉਸੇ ਦੀ ਕੰਟੀਨਿਊਟੀ ਹੈ ਇਹ ਕ੍ਰਾਈਸਿਸ ਉੱਥੋਂ ਹੀ ਚੱਲਦਾ ਆ ਰਿਹਾ ਇਹਦੇ ਲੱਛਣ ਜਿਹੜੇ ਨੇ ਉਹ ਪਹਿਲਾਂ ਹੀ ਉੱਭਰ ਚੁੱਕੇ ਸੀ ਕਿ ਕਾਂਗਰਸ ਜਿਹੜੀ ਹੈਗੀ ਹੈ ਬੜੇ ਲੰਬੇ ਸਮੇਂ ਤੋਂ ਉਸਨੇ ਸਖਤ ਸਟੈਂਡ ਜਿਹੜਾ ਹੈਗਾ ਆਪਣੇ ਕੰਸਟੀਟਿਊਸ਼ਨਲ ਕੁਐਸਚਨਾਂ ਦੇ ਉੱਤੇ ਜਮਹੂਰੀਅਤ ਦੇ ਸਵਾਲਾਂ ਦੇ ਉੱਤੇ ਕਾਂਗਰਸ ਡਿਪਲੀਟ ਕਰਦੀ ਰਹੀ ਹੈ ਸਥਿਤੀ ਨੂੰ ਜਿਹਦਾ ਨਤੀਜਾ ਇਹ ਹੋਇਆ ਕਿ ਅੱਜ ਜਿਹੜੀ ਹੈ ਬੀਜੇਪੀ ਨੇ ਉਹ ਥਾਂ ਵੱਡੇ ਪੱਧਰ 'ਤੇ ਲਿੱਤੀ ਹੈ ਅਤੇ ਖੁਦ ਕਾਂਗਰਸ ਦੇ ਜਹਾਜ਼ 'ਤੇ ਸਵਾਰ ਲੋਕ ਜਿਹੜੇ ਨੇ ਉਹ ਛਾਲਾ ਮਾਰ ਕੇ ਬੀਜੇਪੀ ਵੱਲ ਜਾ ਰਹੇ ਜੇ ਸੋ ਪੋਲਰਾਈਜੇਸ਼ਨ ਇੱਥੋਂ ਹੋ ਰਹੀ ਹੈ ਜੇ ਗਾਂਧੀ ਪਰਿਵਾਰ ਤੋਂ ਕਾਂਗਰਸ ਦੀ ਕਮਾਨ ਖੋਹ ਲਈ ਜਾਵੇ ਬਿਲਕੁਲ ਠੀਕ ਹੈ ਜਿਹੜਾ ਸੋਸ਼ਲ ਤੇ ਆਰਥਿਕ ਬੇਸ ਹੈਗਾ ਉਹ ਤੇ ਦੋਵਾਂ ਪਾਰਟੀਆਂ ਦਾ ਸੇਮ ਹੈ ਕਾਂਗਰਸ ਵੀ ਆਪਣੇ ਢੰਗ ਦੇ ਨਾਲ ਸੌਫਟ ਹਿੰਦੂਤਵਾ ਦਾ ਕਾਰਡ ਖੇਲਦੀ ਰਹੀ ਹੈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਉਸੇ ਗੱਲ ਨੂੰ ਅੱਗੇ ਤੋਰਦਿਆਂ ਲਿਬਰਲ ਜਿਹੜਾ ਮਾਡਲ ਸੀਗਾ ਇਕਨੋਮਿਕਸ ਦਾ ਉਹ ਵੀ ਮਨਮੋਹਨ ਸਿੰਘ ਹੁਣੀ ਲੈ ਕੇ 91-92 ਦੇ ਵਿੱਚ ਆਏ ਆ ਸਾਰੇ ਮਨਟੇਕ ਸਿੰਘ ਆਲੂਵਾਲੀਆ ਵਗੈਰਾ ਇਹਨਾਂ ਨੇ ਉਸੇ ਗੱਲ ਨੂੰ ਲੌਜੀਕਲ ਕਲਮੀਨੇਸ਼ਨ ਦੇ ਵਿੱਚ ਉਸੇ ਚੀਜ਼ ਦੀ ਸਪੀਡ ਵਧਾਤੀ ਉਹਦਾ ਕੁਆਂਟਮ ਉਹਦਾ ਆਕਾਰ ਵੀ ਵਧਾਤਾ ਉਹਦੀ ਸਕੇਲ ਵਧਾਤੀ ਉਹਦੀ ਸਪੀਡ ਵੀ ਵਧਾਤੀ ਉਹਦੇ ਕਰਕੇ ਸਾਨੂੰ ਜ਼ਿਆਦਾ ਉਸ ਕਿਸਮ ਦਾ ਲੱਗ ਰਿਹਾ ਪਰ ਮੋਸਟ ਰੈਡੀਕਲ ਚੈਂਪੀਅਨ ਬਿਲਕੁਲ ਬਿਲਕੁਲ ਉਸ ਕਰਕੇ ਇਹੀ ਕਾਰਨ ਹੈ ਕਿ ਸਿੰਧੀਆ ਜਿਹੜਾ ਪਿਛਲੇ 8 ਮਹੀਨੇ ਪਹਿਲਾਂ ਇਹੋ ਹੀ ਜਾ ਕੇ ਪਾਰਲੀਮੈਂਟ ਦੇ ਵਿੱਚ ਜਾਂ ਇੱਧਰ ਉੱਧਰ ਸਾਰੀ ਜਗ੍ਹਾ ਬਿਆਨ ਦਿੰਦੇ ਫਿਰਦੇ ਸੀਗੇ ਕਿ ਦੇਖੋ ਜੀ ਇਹ ਜਿਹੜੀ ਬੀਜੇਪੀ ਆ ਉਹ ਜਿੱਥੇ ਜਿੱਥੇ ਹਾਰ ਜਾਂਦੀ ਆ ਉਹ ਤੁਹਾਨੂੰ ਬੈਕਡੋਰ ਦੇ ਉੱਤੇ ਆਪਣੀਆਂ ਸਰਕਾਰਾਂ ਬਣਾਉਣ ਦੀ ਕੋਸ਼ਿਸ਼ ਕਰਦੀ ਉਦੋਂ ਰੈਫਰੈਂਸ ਕਰਨਾਟਕਾ ਸੀਗਾ ਇਸ ਕਿਸਮ ਦਾ ਹੁਣ ਉਹੀ ਉਹਨੂੰ ਲੱਗਦਾ ਕਿ ਮੇਰੀ ਹੋਮ ਕਮਿੰਗ ਆ ਮੈਂ ਤਾਂ ਕਿਹੜਾ ਪਰਿਵਾਰ ਨਾਲ ਜੁੜ ਗਿਆ ਉਹੀ ਸਿੰਧੀਆਂ ਨੇ ਫਰਵਰੀ ਵਿੱਚ ਚਿੱਠੀਆਂ ਲਿਖੀਆਂ ਕਈ ਸਰਕਾਰ ਨੇ ਜਵਾਬ ਨਹੀਂ ਦਿੱਤਾ ਉਹਨਾਂ ਚੀਜ਼ਾਂ ਦਾ ਨਹੀਂ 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 ਸਰ ਦੇਖੋ ਇਹ ਗੱਲ ਤੁਹਾਡੀ ਠੀਕ ਹੈ ਕਿ ਇੰਟਰਨਲ ਉਹਨਾਂ ਦੀ ਜਿਹੜੀ ਇੱਕ ਹੋ ਸਕਦਾ ਕਿ ਮੈਂ ਇੱਕ ਇੰਨੇ ਵੱਡੇ ਪਰਿਵਾਰ ਦਾ ਹੈਗਾ ਹਾਂ ਮੈਨੂੰ ਜਿਹੜਾ ਡਿਊ ਸ਼ੇਅਰ ਮਿਲਣਾ ਚਾਹੀਦਾ ਮੇਰੇ ਨਾਲ ਇੰਨੇ ਆ ਪਰ ਇਹਦੇ ਵਿੱਚ ਪਾਰਟੀ ਦੇ ਪ੍ਰੋਗਰਾਮ ਦੀ ਅਤੇ ਪਾਰਟੀ ਦੀ ਪੋਲਿਟਿਕਸ ਦੀ ਅਤੇ ਲੋਕਾਂ ਦੀ ਪੋਲਿਟਿਕਸ ਦੀ ਕਿਹੜੀ ਗੱਲ ਹੈ ਜਿਹੜੀਆਂ ਇਹ ਗੱਲਾਂ ਮਾਰਦਾ ਫਿਰਦਾ ਇੱਕ ਮਿੰਟ ਜਿਹੜਾ ਉਹਨੇ ਕਾਂਗਰਸ ਨਾਲ ਸਿੰਪਥੀ ਹੈ ਮੈਨੂੰ ਕੋਈ ਸਿੰਪਥੀ ਨਹੀਂ ਹੈਗੀ ਮੇਰਾ ਇਹ ਕਹਿਣਾ ਕਿ ਜਿਹੜਾ ਬੰਦਾ ਸਿੰਧੀਆ ਨਾਲ ਸਿੰਪਥੀ ਹੈ ਮੈਂ ਕਹਿੰਦਾ ਸਿੰਧੀਆ ਦਾ ਜਾਣਾ ਜਿਹੜਾ ਜਿਹੜੀਆਂ ਗੱਲਾਂ ਕਰ ਰਿਹਾ ਉਹ ਤਾਂ ਝੂਠ ਆ ਫਾਰ ਇੰਸਟੈਂਸ ਜਿਹੜੀ ਇਹ ਗੱਲ ਕਹਿ ਰਿਹਾ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ ਸੀ ਮੇਰੇ ਕੋਲ ਕਾਂਗਰਸ 'ਚ ਸੇਵਾ ਨਹੀਂ ਕਰਵਾਈ ਜੇ ਸੇਵਾ ਕਰਨੀ ਚਾਹੁੰਦੇ ਸੀ ਸੇਵਾ ਸਵਾਲ ਤੇ ਮੈਂ ਤੁਹਾਡੇ ਨਾਲ ਐਗਰੀ ਕਰ ਜਾਂਦਾ ਹਾਂ ਮੈਂ ਤੁਹਾਡੇ ਨਾਲ ਐਗਰੀ ਕਰ ਜਾਂਦਾ ਪਰ ਜਿਹੜੇ ਕਰਪਸ਼ਨ ਦੇ ਚਾਰਜਸ ਉਹਨਾਂ ਨੇ ਲਾਏ ਆ
ਉਹ ਬਿਲਕੁਲ ਠੀਕ ਹੈ, ਉਹ ਠੀਕ ਹੈ। ਮੱਧ ਪ੍ਰਦੇਸ਼ ਦੇ ਵਿੱਚ ਕਾਂਗਰਸ ਉਨੀ ਹੀ ਗਲੀ ਹੋਈ ਹੈ ਜਿੰਨੀ ਇੱਥੇ ਪੰਜਾਬ 'ਚ ਗਲੀ ਹੋਈ ਹੈ। ਆਪਾਂ ਪੰਜਾਬ ਦੇ ਤੇ ਤਜਰਬੇ ਦੇ ਆਪਣਾ ਕਹਿ ਹੀ ਸਕਦੇ, ਜਿਹੜੀ ਉਹਨੇ ਦੋਸ਼ ਲਾਏ ਉਹ ਠੀਕ ਹੈ, ਪਰ ਇਹ ਮਤਲਬ ਮੱਧ ਪ੍ਰਦੇਸ਼ ਵਾਲੀ ਮੱਧ ਪ੍ਰਦੇਸ਼ ਵਾਲੀ ਸਿਆਸਤ ਜਿਹੜੇ ਉੱਥੇ ਇਲਜ਼ਾਮ ਲੱਗ ਰਿਹਾ ਉਹ ਪੰਜਾਬ ਵਿੱਚ ਵੀ ਆਉਣ ਵਾਲੇ ਆ। ਬਿਲਕੁਲ ਇਸ ਕਿਸਮ ਦੇ, ਦੇਖੋ ਉਹ ਤੇ ਹੈ ਹੀ ਆ, ਪਹਿਲਾਂ ਹੀ ਹੈ। ਲੇਕਿਨ ਦਿੱਕਤ ਜਿਹੜੀ ਡਾਕਟਰ ਸਾਹਿਬ ਕਹਿ ਰਹੇ ਨੇ ਨਾ, ਮੈਂ ਆ ਰਿਹਾ ਇੱਕ ਮਿੰਟ ਆ ਰਿਹਾ, ਪ੍ਰਤਾਪ ਸਿੰਘ ਬਾਜਵਾ ਕਿੰਨੀ ਵਾਰੀ ਕਹਿ ਚੁੱਕਾ ਇਸੇ ਤਰੀਕੇ ਨਾਲ, ਨਹੀਂ ਚਲੋ ਠੀਕ ਹੈ ਉਹ ਗੱਲ ਉਹਨਾਂ ਦੀ ਭਾਵੇਂ ਇੰਟਰਨਲ ਹੋ ਸਕਦੀ ਹੈ, ਪਰ ਇਸ ਤਰ੍ਹਾਂ ਹੀ ਕਾਂਗਰਸ ਦਾ ਪ੍ਰਧਾਨ ਇੱਥੇ ਇਸੇ ਤਰੀਕੇ ਨਾਲ ਸਿੱਧੂ ਘਰ ਬੈਠਾ ਹੋਇਆ, ਹੋਰ ਕਈ ਬੰਦੇ ਵੀ ਹੈਗੇ ਇਹਨਾਂ ਦੇ ਨਾਲ, ਇਕੱਲਾ ਸਿੱਧੂ ਹੀ ਨਹੀਂ। ਉਹ ਇੱਕ ਵਾਰੀ 40 MLA ਜਾ ਕੇ ਉਹ ਇੱਕ ਵਾਰ ਰੀਪ੍ਰੈਜੈਂਟੇਸ਼ਨ ਦਿੱਤੀ ਸੀ, ਉਹ ਗੱਲ ਵੱਖਰੀ ਆ ਕਿ ਬਾਅਦ ਵਿੱਚ ਛਿੰਨ ਬਿੰਜੇ ਹੋ ਗਏ, ਪਰ ਉਹ ਅਜੇ ਵੀ ਉਹ ਬੰਦੇ ਅਜੇ ਵੀ ਕਾਇਮ ਇੱਥੇ ਹੈਗੇ ਆ। ਇੱਥੇ ਵੀ ਕੋਈ ਇਹ ਕੋਈ ਵੱਡੀ ਗੱਲ ਨਹੀਂ ਹੋਊਗੀ ਕਿ ਜੇ ਪਟਾਕਾ ਨਾ ਪਵੇ ਤੇ ਉਹ ਨਹੀਂ। ਇੱਥੇ ਤੁਹਾਨੂੰ ਲੱਗਦਾ ਕਿ ਬੀਜੇਪੀ ਨੂੰ ਕਾਂਗਰਸ ਸਰਕਾਰ ਤੋੜਨ ਦੀ ਜ਼ਰੂਰਤ ਹੈਗੀ? ਜਿਹੜੀ ਕਾਂਗਰਸ ਤੋੜਨ ਦੀ ਇਹਦੇ ਵਿੱਚ ਦੇਖੋ ਬੀਜੇਪੀ ਨੂੰ ਕੋਈ ਫਾਇਦਾ ਹੁੰਦਾ ਕਿ ਨਹੀਂ ਹੁੰਦਾ? ਬਿਲਕੁਲ ਬਿਲਕੁਲ ਬੀਜੇਪੀ ਨੂੰ ਨਹੀਂ ਬੀਜੇਪੀ ਨੂੰ ਕੋਈ ਫਾਇਦਾ ਹੋਏ ਜਾਂ ਨਾ ਹੋਏ ਇਹਨਾਂ ਹਾਲਾਤਾਂ 'ਚ, ਪਰ ਇਹ ਹੈ ਕਿ ਜਿਹੜੀ ਕਾਂਗਰਸ ਦੇ ਆਪ ਹੀ ਅੰਦਰ ਇੰਨੀ ਜਿਹੜੀ ਹਿਲਜੁਲ ਆ ਕਿ ਉਹ ਇਸ ਗੱਲ ਨੂੰ ਬਿਨਾਂ ਦੇਖਿਆਂ ਪਲਟਾ ਮਾਰ ਸਕਦੇ, ਆਪਦੀ ਬੇੜੀ 'ਚ ਆਪ ਹੀ ਵੱਢ ਬਿਲਕੁਲ ਬਿਲਕੁਲ। ਮੈਂ ਇਹ ਕਹਿਣਾ ਚਾਹ ਰਿਹਾ ਸੀ ਕਿ ਜਿਹੜੀ ਇਹ ਗੱਲ ਹੈ ਕਿ ਉਹਨਾਂ ਦੇ ਉੱਥੇ ਕਰਪਸ਼ਨ ਹੈ, ਇਸ ਗੱਲ ਨੂੰ ਆਧਾਰ ਬਣਾ ਕੇ ਬੀਜੇਪੀ ਵੱਲ ਸ਼ਿਫਟ ਹੋਣਾ, ਇਹ ਆਪਦੇ ਆਪ ਦੇ ਵਿੱਚ ਉਹਨਾਂ ਦੇ ਕਰਪਸ਼ਨ ਦੇ ਚਾਰਜਿਸ ਦੇ ਪਿੱਛੇ ਉਹਨਾਂ ਦੀ ਐਕਚੁਅਲ ਮਾਨਸਿਕਤਾ ਜਿਹੜੀ ਹੈਗੀ ਉਹ ਇੱਥੋਂ ਸ਼ੋਅ ਕਰ ਰਹੀ ਹੈ ਕਿ ਉਹ ਪਾਵਰ ਦੇ ਸੈਂਟਰ ਨੂੰ ਗ੍ਰੈਬ ਕਰਨ ਵਾਸਤੇ ਪਾਵਰ ਦੇ ਬਿਲਕੁਲ ਜਿਹੜੀ ਇਸ ਵੇਲੇ ਸੈਂਟਰ ਹੈ ਉਹਦੇ ਵਿੱਚ ਨੂੰ ਵੜ ਰਹੇ ਨੇ, ਅਤੇ ਕਰਪਸ਼ਨ ਦਾ ਚਾਰਜਿਸ ਲਗਾ ਕੇ ਕੀ ਐਡੇ ਵੱਡੇ ਪੱਧਰ ਦੇ ਉੱਤੇ ਬੈਂਕਿੰਗ ਸੈਕਟਰ ਦਾ ਡੁੱਬਣਾ, ਕੀ ਐਡੇ ਵੱਡੇ ਪੱਧਰ ਦੇ ਉੱਤੇ PSUs ਦਾ ਪਬਲਿਕ ਸੈਕਟਰ ਯੂਨਿਟਸ ਦਾ ਵੇਚਿਆ ਜਾਣਾ, ਇਹ ਆਪਣੇ ਆਪ ਦੇ ਵਿੱਚ ਕੋਈ ਬਹੁਤ ਵੱਡੀ ਪੋਲੀਟੀਕਲ ਕਰਪਸ਼ਨ ਵੱਲ ਨੂੰ ਇਸ਼ਾਰਾ ਨਹੀਂ ਕਰ ਰਿਹਾ, ਜਿਹੜੀ ਕਿ ਸਿੰਧੀਆ ਸਾਹਿਬ ਨੂੰ ਦਿਖ ਨਹੀਂ ਰਹੀ? ਉਹ ਇੱਕ ਸਰਕਾਰ ਦੀ ਕਰਪਸ਼ਨ ਦਾ ਆਧਾਰ ਬਣਾ ਕੇ ਉਹ ਇੱਕ ਵੱਡੇ ਕਰਪਸ਼ਨ ਦੇ ਮਤਲਬ ਅੱਡੇ ਦੇ ਵਿੱਚ ਵੜ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਕੁਐਸਚਨ ਹੈ। ਇਸੇ ਕਰਕੇ ਮੈਂ ਕਹਿਣਾ ਚਾਹ ਰਿਹਾ ਵੀ ਇਹ ਪੋਲਰਾਈਜੇਸ਼ਨ ਹੈ, ਅਸਲ ਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਇਸ ਪੂਰੇ ਡਰਾਮੇ ਦੇ ਵਿੱਚੋਂ ਆਪਦੀ ਲੋਕੇਸ਼ਨ ਸਮਝਣੀ ਪਏਗੀ। ਇਹ ਸਾਰਾ ਡਰਾਮਾ ਇਹ ਬਣਦਾ ਜਾ ਰਿਹਾ ਹੈ, ਸਿੰਧੀਆ ਕਿੱਥੇ ਜਾ ਰਿਹਾ, ਉਹਦਾ ਖਾਨਦਾਨ ਦਾ ਪਹਿਲਾਂ ਕੌਣ ਕਿੱਥੇ ਸੀ, ਉਹਦਾ ਇਤਿਹਾਸ ਕੀ ਹੈ, ਮਤਲਬ ਹੀਰੋ ਬਣਾ ਕੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ, ਉਹਦੀ ਬਜਾਏ ਲੋਕਾਂ ਨੂੰ ਇਹ ਦੇਖਣ ਦੀ ਕਿ ਸਾਡੇ ਸਵਾਲ ਕਿੱਥੇ? ਕਮਲ ਜੀ ਜਿਹੜੀ ਗੱਲ ਤੁਸੀਂ ਕਹਿਣਾ ਚਾਹ ਰਹੇ ਹੋ ਕਿ ਇਹਦੇ ਵਿੱਚ ਆਮ ਲੋਕ ਕਿਤੇ ਵੀ ਉਹ ਕਿੱਥੇ ਨੇ? ਹਾਂ ਪੁੱਲਰ ਸਾਹਿਬ, ਮਸਲਾ ਇਹ ਹੈਗਾ ਕਿ ਤੁਸੀਂ ਆਮ ਲੋਕਾਂ ਦੇ ਮੁੱਦੇ ਇੱਕ ਵਾਰ ਫਿਰ ਪਾਸੇ ਕਰਤੇ, ਯੈਸ ਬੈਂਕ ਪਾਸੇ ਕਰਤਾ ਤੁਸੀਂ, ਹੋਰ ਕਈ ਮੁੱਦੇ ਆ ਜਿਹੜੇ ਇਕਨੋਮਿਕ ਖੇਤਰ ਦੇ ਹੈਗੇ ਆ ਉਹਦੇ ਨਾਲ ਜੁੜੇ ਹੋਏ, ਆਰਥਿਕ ਖੇਤਰ ਨਾਲ, ਉਹ ਸਾਰੇ ਪਾਸੇ ਕਰਤੇ ਤੁਸੀਂ, ਸਿੰਧੀਆ ਕਰਤੀ ਬਸ। ਨਹੀਂ ਇੱਕ ਚੀਜ਼ ਦਾ ਮੈਂ ਕਹਿਣਾ ਚਾਹੁੰਦਾ, ਕਮਲ ਜੀ ਜਿਹੜੇ ਨੇ ਐਲੀਗੇਸ਼ਨ ਲਾ ਰਹੇ ਨੇ ਵੀ ਕਰਪਸ਼ਨ, ਇੱਕ ਵੀ ਕੋਈ ਐਲੀਗੇਸ਼ਨ ਕਰਪਸ਼ਨ ਦਾ ਜਿਹੜਾ ਹੈਗਾ ਇਹ ਕੱਢ ਕੇ ਲੈ ਕੇ ਆਉਣ, ਉਹਨਾਂ ਦੀ ਪਾਰਟੀ ਜਿਹੜੀ ਹੈ ਬੜੀ ਇਸ ਗੱਲ 'ਚ ਐਕਟਿਵ ਰਹਿੰਦੀ ਹੈ, ਕੋਈ ਇੱਕ ਕਰਪਸ਼ਨ ਦਾ ਚਾਰਜ ਤੁਸੀਂ ਇਹ ਸਰਕਾਰ ਦੇ ਖਿਲਾਫ ਜਿਹੜੇ 5 ਸਾਲ ਪਹਿਲਾਂ ਸੀਗੇ ਔਰ ਹੁਣ ਜਿਹੜਾ ਟਾਈਮ ਸ਼ੁਰੂ ਹੋ ਗਿਆ ਇਹਦੇ 'ਚ ਕੱਢ ਕੇ ਲੈ ਕੇ ਆਓ, ਫਿਰ ਉਸ ਤੋਂ ਬਾਅਦ ਗੱਲ ਕਰਿਓ ਤੁਸੀਂ ਵੀ ਇੱਥੇ ਕਰਪਸ਼ਨ ਹੋ ਰਹੀ ਹੈ। ਇੱਕ ਮਿੰਟ ਤੁਹਾਡੇ ਜੇ ਮੈਂ ਬੋਲਿਆ ਨਹੀਂ ਤੁਸੀਂ ਵਿੱਚ ਨਾ ਬੋਲੋ, ਠੀਕ ਹੈ, ਮਤਲਬ ਤੁਸੀਂ ਚਾਰਜ ਪੁੱਛਿਆ ਮੈਂ ਉਹਦਾ ਜਵਾਬ, ਇੱਕ ਮਿੰਟ ਤੁਸੀਂ ਆਪਣਾ ਜੋ ਟਾਈਮ ਹੋਵੇ ਜਵਾਬ ਦਿਓ, ਲਊਂਗਾ ਜਵਾਬ ਲਊਂਗਾ। ਦੂਸਰੀ ਜਿਹੜੀ ਗੱਲ NPA ਦੀ ਕਰ ਰਹੇ ਨੇ, ਉਹ ਮਨਮੋਹਨ ਸਿੰਘ ਦੇ ਟਾਈਮ ਦੇ ਜਿਹੜੇ ਕਰਜ਼ੇ ਦਿੱਤੇ ਹੋਏ ਨੇ ਬੈਂਕਾਂ ਤੋਂ ਚੱਕ ਚੱਕ ਕੇ, DLF ਨੂੰ ਜਿਹੜਾ ਕਰਜ਼ਾ ਦਿੱਤਾ ਹੋਇਆ ਕੋਈ ਅਸੀਂ ਥੋੜਾ ਦਿੱਤਾ ਹੈ? ਵਾਡਰਾ ਉਹ 'ਚ ਇਨਵੋਲਵ ਸੀਗਾ, ਪ੍ਰਿਯੰਕਾ ਗਾਂਧੀ ਉਹ 'ਚ ਇਨਵੋਲਵ ਸੀਗੀ, ਉਹਨਾਂ ਨੂੰ ਕਰਜ਼ੇ ਦਿੱਤੇ ਗਏ, ਠੀਕ ਹੈ, ਬੈਂਕ ਅਗਰ ਡੁੱਬ ਰਹੇ ਨੇ ਤੇ ਮਨਮੋਹਨ ਸਿੰਘ ਦੀ ਕਰਤੂਤਾਂ ਕਰਕੇ ਡੁੱਬ ਰਹੇ ਆ, ਸਾਡੇ ਕਰਕੇ ਥੋੜਾ ਡੁੱਬ ਰਹੇ ਨੇ? ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਤੁਹਾਡੀ ਗੱਲ ਹੀ ਅੱਗੇ ਵਧਾ ਰਿਹਾ, ਨਹਿਰੂ ਤਾਂ ਨਹੀਂ ਜ਼ਿੰਮੇਵਾਰੀ ਨਾਲ ਸਾਰੀ ਜਾਂਦੀ? ਦੇਖੋ ਮੇਰੀ ਗੱਲ ਸੁਣੋ, ਐਵੇਂ ਤੁਸੀਂ ਪਿੱਛੇ ਨੂੰ ਪੁੱਠਾ ਸਵਾਲ ਕਰ ਲਓ ਦਾ ਕੋਈ ਫਾਇਦਾ ਨਹੀਂ, ਜੋ ਇਸ ਅੱਜ ਫੈਕਟ ਦਾ ਹੈਗਾ ਉੱਤੇ ਗੱਲ ਕਰੋ ਤੁਸੀਂ, ਕੱਲ ਨੂੰ ਤੁਸੀਂ ਕਹੋਗੇ ਅੰਗਰੇਜ਼ ਨਹੀਂ ਜ਼ਿੰਮੇਵਾਰ ਜਾਂ ਫਿਰ ਸਾਹਿਬ ਮੁਗਲ ਨਹੀਂ ਜ਼ਿੰਮੇਵਾਰ, ਮਨਮੋਹਨ ਸਿੰਘ ਦੇ ਪਿਛਲੇ 5 ਸਾਲਾਂ ਦੇ ਵਿੱਚ ਜਿਹੜੇ ਕਰਜ਼ੇ ਦਿੱਤੇ ਗਏ ਅੱਖਾਂ ਬੰਦ ਕਰਕੇ ਆਪਣੇ ਚਹੇਤਿਆਂ ਨੂੰ ਉਹ NPA ਹੁਣ ਹੋ ਕੇ ਬਾਹਰ ਨਿਕਲ ਰਹੇ ਆ, ਉਹ ਬੈਂਕ ਹੁਣ ਡੁੱਬ ਰਹੇ ਨੇ ਆ ਕੇ, ਅਸੀਂ ਤੇ ਉਹਨਾਂ ਨੂੰ NPA ਜਿਹੜੇ ਹੋਏ ਨੇ ਉਹਨਾਂ ਨੂੰ ਰਿਕਵਰ ਕਰਨ ਦੇ ਉੱਤੇ ਲੱਗੇ ਹੋਏ ਆ, ਅਸੀਂ ਬਚਾਉਣ ਤੇ ਲੱਗੇ ਹੋਏ ਆ, ਔਰ ਜਿਹੜਾ ਜਸ ਬੈਂਕ ਦਾ ਸਵਾਲ ਹੈ, ਜਸ ਬੈਂਕ ਨੂੰ ਤਾਂ ਅਸੀਂ ਬਚਾ ਲਿਆ, ਅਸੀਂ ਸਾਂਭ ਲਿਆ ਉਹਨੂੰ, ਉਹਦੇ 'ਚ ਸਾਡੇ ਫਾਇਨਾਂਸ ਮਿਨਿਸਟਰ ਨੇ ਬਿਆਨ ਦੇ ਦਿੱਤਾ, ਦੂਜਾ ਜਿਹੜਾ ਕਹਿੰਦੇ ਸਿੰਧੀਆ ਕਰਕੇ ਅਸੀਂ ਸਾਡੇ ਕੋਲ ਲਿਖਾਉਣਾ ਚਾਹੁੰਦੇ ਹਾਂ, ਯਾਰ ਤੁਸੀਂ ਰੌਲਾ ਪਾਓ ਸਰਕਾਰ ਦੇ ਖੜੇ ਹੋ ਕੇ, ਯਾਰੇ ਆਪਣਾ ਸਾਂਭਣ ਤੁਸੀਂ ਆਪਣਾ ਸਾਂਭ, ਪੱਲਰ ਸਾਹਿਬ ਯੈਸ ਬੈਂਕ ਦੇ ਡਿਫਾਲਟਰ ਤੁਹਾਨੂੰ ਪਤਾ ਕਿੰਨੇ ਨੇੜੇ ਆ ਇਸ ਵਕਤ? ਦੇਖੋ ਯੈਸ ਬੈਂਕ ਦੇ ਵੱਡੇ ਡਿਫਾਲਟਰ ਕਿੰਨੇ ਨੇੜੇ ਤੁਹਾਨੂੰ ਪਤਾ ਇਸ ਵਕਤ? ਦੇਖੋ ਜਦੋਂ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਦੇ ਜਿਹੜੇ ਫੰਡੇ ਨੇ ਉਹਦੇ ਨਾਲ ਸਾਰੇ ਆਉਂਦੇ ਆ, ਲੇਕਿਨ ਉਹ ਹੋਏ ਕਿਉਂ? DHF ਹੁਣ ਕਿਹਦੇ ਨੇੜੇ ਸੀ, ਉਹ ਕੌਣ ਚਲਾ ਰਿਹਾ ਸੀ? ਠੀਕ ਹੈ ਪੱਲਰ ਸਾਹਿਬ, ਹਾਂ ਮੈਂ ਕਹਿੰਦਾ DLF ਵਾਲਿਆਂ ਨੂੰ, DHFL ਵਾਲਿਆਂ ਨੂੰ, ਸਾਰਿਆਂ ਨੂੰ ਅੰਦਰ ਦਿਓ, ਨਾ
ਤੇ ਵਾਡਰਾਂ ਨੂੰ ਫੜ ਕੇ ਅੰਦਰ ਤੋਂ ਉਹਨਾਂ ਦੀ ਬੇਅਰਮੀ ਨੂੰ ਅੰਦਰ ਕਰੋ ਠੀਕ ਹੈ ਰੋਪੜ ਆਪਣੇ ਕਹਿ ਰਹੇ ਸੀ ਠੀਕ ਹੈ ਸਰ ਠੀਕ ਹੈ ਅਸੀਂ ਜਾਣ ਦੇ ਰਹੇ ਹਾਂ ਜਾਈ ਖੜ ਜਾਂਦੇ ਤੁਸੀਂ ਬਿਲਕੁਲ ਬਿਲਕੁਲ ਪੁੱਲਰ ਸਾਹਿਬ ਕਮੇਟੀ ਅਸੀਂ ਕਹਿ ਰਹੇ ਹਾਂ ਇੱਕ ਮਿੰਟ ਜੀ ਡੀਮੋਨੇਟਾਈਜੇਸ਼ਨ ਦਾ ਅਸਰ ਕਿਵੇਂ ਭੁਲਾ ਦੇਵਾਂਗੇ ਅਸੀਂ ਹਿੰਦੁਸਤਾਨ 'ਚ ਇਹ ਕਹਿੰਦੇ ਕਰਪਸ਼ਨ ਨਹੀਂ ਹੋਈ ਹਿੰਦੁਸਤਾਨ ਦੇ ਵਿੱਚ ਡੀਮੋਨੇਟਾਈਜੇਸ਼ਨ ਦੇ ਨਾਲ ਹਿੰਦੁਸਤਾਨ ਦੀ ਇਕਨੋਮੀ ਦਾ ਇੱਕ ਸਿਰੇ ਤੋਂ ਦੂਜਾ ਸਿਰਾ ਜਿਹੜਾ ਇਹਨਾਂ ਨੇ ਕੀਤਾ ਹੈਗਾ ਉਹ ਕੀ ਉਹ ਏਡੀ ਵੱਡੀ ਪੋਲੀਟੀਕਲ ਇਕਨੋਮਿਕ ਕਰਪਸ਼ਨ ਦਾ ਅੱਡਾ ਇਹ ਇਹਨੂੰ ਕੌਣ ਭੁੱਲ ਜਾਏਗਾ ਹਿੰਦੁਸਤਾਨ ਦੇ ਕਰੋੜਾਂ ਲੋਕਾਂ ਦੇ ਰੁਜ਼ਗਾਰ ਖਤਮ ਕਰ ਦਿੱਤੇ ਉਹਨੇ ਔਰ ਇੱਕ ਪੂਰਾ ਮਤਲਬ ਪੋਲਰਾਈਜੇਸ਼ਨ ਇਕਨੋਮੀ ਦੇ ਵਿੱਚ ਕਰ ਦਿੱਤੀ ਅਸੀਂ ਕਹਿੰਦੇ ਵਾਡਰਾਂ ਨੂੰ ਅੰਦਰ ਤੋਂ ਨਾਲ ਅੰਬਾਨੀ ਨੂੰ ਵੀ ਜਿਹੜਾ ਹੁਣ ਖੜਾ ਤੁਹਾਡੀ ਸਰਕਾਰ ਦੇ ਨਾਲ ਪਾਉਣ ਨੂੰ ਅੰਦਰ ਲਾਓ ਅੰਬਾਨੀ ਠੀਕ ਹੈ ਤੁਹਾਡਾ ਪੁਆਇੰਟ ਆ ਗਿਆ ਭੁੱਲਰ ਸਾਹਿਬ ਇੱਕੋ ਹੀ ਚੱਕੀ 'ਚ ਬੰਦ ਕਰੋ ਵਾਡਰਾਂ ਤੇ ਅੰਬਾਨੀ ਨੂੰ ਦੇਖੋ ਗੱਲ ਇਹ ਹੈ ਵੀ ਇੱਕ ਬੀਜੇਪੀ ਕੋਲ ਨਾ ਇੱਕ ਬਹੁਤ ਵਧੀਆ ਇੱਕ ਇਹਨਾਂ ਨੇ ਇੱਕੋ ਹੀ ਕੈਸਟ ਭਰੀ ਵੀ ਹੈ ਉਹ ਪਹਿਲਾਂ ਜਦੋਂ ਪੀਐਮਆਈ ਸੀ ਉਹ ਬੈਂਕ ਡੁੱਬਿਆ ਉਦੋਂ ਵੀ ਇਹੀ ਗੱਲ ਕਹਿੰਦੇ ਰਹੇ ਉਹਨਾਂ ਦਾ ਉਹ ਆਹ ਤਾਂ ਜਿਹੜਾ ਉਹ ਕਾਂਗਰਸ ਜਿਹੜਾ ਜਦੋਂ ਛੱਡ ਕੇ ਗਈ ਆ 2014 'ਚ ਸਿਰਫ 45,000 crore ਤੱਕ ਦੇ ਲੋਨ ਸੀਗੇ ਜਿਹੜੇ 2,55,000 crore ਦੇ ਇਹਨਾਂ ਦੇ ਟਾਈਮ 'ਚ ਹੋਏ ਨੇ ਉਹ 2,000 crore ਦੇ ਲੋਨ 2,000 lakh crore ਦੇ ਲੋਨ ਇਹਨਾਂ ਨੇ ਦਿੱਤੇ ਨੇ ਔਰ ਇਹ ਅੱਜ ਇੱਥੇ ਬੈਠ ਕੇ ਇਹ ਬੜੀ ਕਹਿ ਗਏ ਵੀ ਉਸ ਟਾਈਮ ਦਾ ਐਨਪੀਏ ਸੀ ਉਸ ਤੋਂ ਬਾਅਦ ਜਿੰਨੇ ਇਹਨਾਂ ਦੇ ਲੋਨ ਦੀ ਪਰਸੈਂਟੇਜ ਵਧੀ ਹੈ ਸਾਰੇ ਬੈਂਕਾਂ ਦਾ ਡਾਟਾ ਦੇ ਦਿੰਦੇ ਆ ਭੁੱਲਰ ਸਾਹਿਬ ਨੂੰ ਇਸ ਕਰਕੇ ਇਹ ਗੱਲਾਂ ਚੱਲਣੀਆਂ ਨਹੀਂ ਰੋਪੜ ਸਾਹਿਬ ਜੇ ਤੁਹਾਡਾ ਝੂਠ ਸੁਣ ਲਓ ਤਾਂ ਖੁਸ਼ ਤੁਸੀਂ ਗਾਂਧੀ ਪਰਿਵਾਰ ਦੀ ਕੈਸਟ ਭਰੀ ਬੈਠੇ ਹੋ ਤਾਂ ਹੀ ਸਾਰੀਆਂ ਦਿੱਕਤਾਂ ਖੜੀਆਂ ਹੋਈਆਂ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਤੁਹਾਡੀ ਕੈਸਟ ਭਰੀ ਹੋਈ ਹੈ ਤੁਸੀਂ ਗਾਂਧੀ ਇਕੱਲੇ ਗਾਂਧੀ ਪਰਿਵਾਰ ਦਾ ਕੋਈ ਮੁੱਦਾ ਖੜਾ ਹੋ ਜਾਏ ਗਾਂਧੀ ਪਰਿਵਾਰ ਦੇ ਨਾਲ ਕਦੇ ਸੁਰੱਖਿਆ ਦਾ ਮਸਲਾ ਜੀ ਕਦੇ ਉੱਥੇ ਪਾਰਲੀਮੈਂਟ ਕਰਨਾ ਪੈਣਾ ਤੁਸੀਂ ਉਹਦੇ 'ਚ ਕਿਹਾ ਹੀ ਨਹੀਂ ਮੈਨੂੰ ਜੀ ਕੈਸਟ ਦੀ ਗੱਲ ਕੀਤੀ ਨਾ ਤੁਸੀਂ ਉਹਨਾਂ ਨੇ ਕੈਸਟ ਭਰੀ ਵੀ ਤੁਹਾਡੀ ਦੇਖੋ ਜਿਹੜੀ ਐਨਪੀ ਉਹਨਾਂ ਦੇ ਟਾਈਮ ਤੋਂ ਹੈ ਮੈਂ ਉਸ ਗੱਲ ਦੀ ਗੱਲ ਕਰਦਾ ਫਿਕਰਾਂ ਨੇ ਮੇਰੇ ਤੋਂ ਫਿਕਰਾਂ ਲੈ ਲਿਓ 5 lakh crore ਦੇ ਕਰਜ਼ੇ ਦੇ ਇੱਕੋ ਸਾਲ 'ਚ ਦਿੰਦੇ ਸੀਗੇ ਮੈਂ ਕਹਿੰਦਾ ਉਸ ਤੋਂ ਬਾਅਦ 46% ਵੱਧ ਕਰਜ਼ੇ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਅਸਲ ਮੁੱਦਿਆਂ ਦੀ ਗੱਲ ਨਹੀਂ ਹੋ ਰਹੀ ਪਰ ਥਰਡ ਸੈਗਮੈਂਟ ਵਿੱਚ ਅਸਲ ਮੁੱਦਿਆਂ ਤੇ ਆ ਗਏ ਕਿ ਅਸਲ ਵਿੱਚ ਦੇਸ਼ ਅੱਗੇ ਸੰਕਟ ਕਿਹੜਾ ਹੈਗਾ ਇਹ ਸਿਆਸੀ ਸੰਕਟ ਸਿਰਫ ਤੁਹਾਨੂੰ ਦਿਖਾਇਆ ਜਾ ਰਿਹਾ ਮਹਾਰਾਜ ਸ਼ਿਵਰਾਜ ਵਾਲੀ ਕਹਾਣੀ ਤੁਹਾਨੂੰ ਪੜ੍ਹਾਈ ਜਾ ਰਹੀ ਹੈ ਪਰ ਇਹਦੇ ਪਿੱਛੇ ਕੁਛ ਹੋ ਰਿਹਾ ਅਸੀਂ ਸਵਾਲ ਕੀਤਾ ਕਿ ਸਿਰਫ ਸ਼ੁਰੂਆਤ ਹੈ ਇਹ ਸਿਰਫ ਸ਼ੁਰੂਆਤ ਨਹੀਂ ਕਾਂਗਰਸ ਨੇ ਟੁੱਟਣੀ 2014 ਵਿੱਚ ਸ਼ੁਰੂ ਹੋ ਗਈ ਸੀ ਜਦੋਂ ਉਹਨਾਂ ਦੇ ਪਾਰਟੀ 'ਚੋਂ ਬੰਦੇ ਛੱਡ ਕੇ ਜਾਣ ਲੱਗ ਪਏ ਸੀਗੇ ਇਹ ਸ਼ੁਰੂਆਤ ਨਹੀਂ ਹੈਗੀ ਇਸ ਦੇ ਨਾਲ ਅਧਿਆਇ ਜੁੜਿਆ ਹੋਇਆ ਇਹ 2020 ਦੀ ਸ਼ੁਰੂਆਤ ਹੈ ਬੀਜੇਪੀ ਵੱਲੋਂ 2020 ਵਿੱਚ ਸ਼ੁਰੂਆਤ ਹੋਈ ਹੈ ਅਤੇ ਇਹਦਾ ਅਸਰ ਦੂਰ ਤੱਕ ਜਾਣਾ ਕਿਉਂਕਿ ਬੀਜੇਪੀ ਕੋਲ ਹੋਰ ਮੁੱਦੇ ਹੋਰ ਖਤਮ ਹੁੰਦੇ ਜਾ ਰਹੇ ਆ ਅਤੇ ਹੁਣ ਇਹ ਸਿਆਸੀ ਮੁੱਦੇ ਖੜ੍ਹੇ ਕਰਕੇ ਤੁਹਾਨੂੰ ਅਸਲ ਮੁੱਦਿਆਂ ਤੋਂ ਭਟਕਾਇਆ ਜਾਵੇਗਾ ਬ੍ਰੇਕ ਤੋਂ ਵਾਪਸ ਆ ਕੇ ਮੈਂ ਭਟਕਣ ਨਹੀਂ ਦੇਵਾਂਗਾ ਕਾਂਗਰਸ ਵਿੱਚ ਕਮਾਉਣ ਵਾਲੀ ਮੁਸ਼ਕਲ ਦਾ ਸ਼ਿਕਾਰ ਹੋਰ ਕੌਣ ਕੌਣ ਹੋਵੇਗਾ ਰੋਪੜ ਸਾਹਿਬ ਇੱਕ ਜਿਹੜਾ ਸਿੰਧੀਆ ਸਾਹਿਬ ਨੇ ਗੱਲ ਕਹੀ ਹੈ ਕਿ ਕਾਂਗਰਸ ਹੁਣ ਪਹਿਲਾਂ ਵਾਲੀ ਨਹੀਂ ਰਹੀ ਇਸ ਦਾ ਮਤਲਬ ਕੀ ਹੈ ਜਦੋਂ ਕਿਸੇ ਨੇ ਬਦਲਣਾ ਹੁੰਦਾ ਕਹਿਣਾ ਹੀ ਉਹਨੇ ਅੱਛਾ ਉਹ ਤਾਂ ਸਾਂਭਟ ਤੁਹਾਡੇ ਲਈ ਕੋਈ ਮਤਲਬ ਨਹੀਂ ਹੁੰਦਾ ਸਾਡੇ ਲਈ ਤਾਂ ਕੋਈ ਮਤਲਬ ਨਹੀਂ ਉਸ ਗੱਲ ਦਾ ਅੱਛਾ ਠੀਕ ਹੈ ਰਸਮਜੀਤ ਸਿੰਘ ਇਹ ਰਾਜ ਸਭਾ ਵਿੱਚ ਆਪਦੀ ਕਹਾਣੀ ਸੈੱਟ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਸਭ ਕੁਝ ਤਾਂ ਨਹੀਂ ਕਰ ਦੇਖੋ ਉਹ ਤਾਂ ਇੱਕ ਵੱਡਾ ਮੁੱਦਾ ਹੈ ਹੀ ਆ ਉੱਥੇ ਮੈਜੋਰਿਟੀ ਉਹਨਾਂ ਨੂੰ ਚਾਹੀਦੀ ਹੈ ਸਿੰਧੀਆਂ ਨੂੰ ਉਸ ਮੁੱਦੇ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਕਿ ਕਿਸੇ ਹੱਦ ਤੱਕ ਜ਼ਰੂਰ ਦੇਖਿਆ ਜਾਣਾ ਚਾਹੀਦਾ ਆ ਪਰ ਮੈਂ ਇਸ ਗੱਲ 'ਤੇ ਬੜਾ ਹੈਰਾਨ ਹਾਂ ਕਿ ਇੱਕ ਰਾਜ ਸਭਾ ਦੇ ਵਿੱਚ ਟਿਕਟ ਦੇਣ ਤੋਂ 20 MLA ਸਰਕਾਰ ਸਾਰੀ ਢਾ ਲੈਣੀ ਇਹ ਕਾਂਗਰਸ ਦੀ ਅੰਦਰੋਂ ਪਤਾ ਨਹੀਂ ਕੀ ਗੱਲ ਹੈ ਕਿਸ ਤਰ੍ਹਾਂ ਇਹਦੇ ਕਾਂਗਰਸ ਦੇ ਪ੍ਰਵਕਤਾ ਹੀ ਸਾਨੂੰ ਦੱਸ ਸਕਦੇ ਆ ਕਿ ਜੇ ਉਹਨੂੰ ਰਾਜ ਸਭਾ ਦੀ ਸੀਟ ਦੇ ਵੀ ਦਿੰਦੇ ਤਾਂ ਕਿੱਡੀ ਵੱਡੀ ਗੱਲ ਕਾਂਗਰਸ ਨੇ ਆਪਦੇ ਪੈਰਾਂ 'ਤੇ ਕੁਹਾੜੀ ਮਾਰੀ ਹੈ ਮੈਨੂੰ ਬਾਰਗੇਨਿੰਗ ਦੇ ਤੌਰ 'ਤੇ ਮੈਨੂੰ ਸਮਝ ਨਹੀਂ ਪਈ ਕਿ ਐਡੀ ਵੱਡੀ ਕਿਹੜੀ ਗੱਲ ਸੀ ਜੇ ਉਹ ਹਾਰ ਗਿਆ ਸੀ ਬਥੇਰੇ ਇੱਥੇ ਜਿਹੜੇ ਬੰਦੇ ਨਿਖਿੱਧ ਤੋਂ ਨਿਖਿੱਧ ਹੁੰਦੇ ਆ ਉਹਨਾਂ ਨੂੰ ਇੱਥੇ ਅਕਾਲੀ ਦਲ ਦੇਖੋ ਆਪਣਾ ਮੈਂ ਨਿਖਿੱਧ ਨਹੀਂ ਕਹਿ ਰਿਹਾ ਇੰਜਣਾ ਕਿ ਉਹ ਢੀਂਡਸੇ ਉਹਨਾਂ ਨੂੰ ਸੁਖਦੇਵ ਸਿੰਘ ਢੀਂਡਸੇ ਉਹਨਾਂ ਨੂੰ ਆਪਣੇ ਹਾਰ ਜਾਂਦੇ ਉਹਨਾਂ ਨੂੰ ਰਾਜ ਸਭਾ 'ਚ ਲਿਜਾਂਦੇ ਹੀ ਹੈ ਅਤੇ ਇਸ ਤਰ੍ਹਾਂ ਨਹੀਂ ਹੈ ਜੇ ਸਭ ਤੋਂ ਵੱਡੀ ਗੱਲ ਹੈ ਰਾਹੁਲ ਗਾਂਧੀ ਦੇ ਬਹੁਤ ਨੇੜਲੇ ਸਾਥੀ ਹੈ ਇਹ ਬਿਲਕੁਲ ਮੈਂ ਉਹੀ ਕਹਿੰਦਾ ਨਹੀਂ ਨਹੀਂ ਇੱਕ ਮੈਨੂੰ ਤਾਂ ਲੱਗਦਾ ਕਿ ਇੱਕ ਕਿਸਮ ਦਾ ਜਿਹੜੀ ਰਾਜਨੀਤਿਕ ਲੀਡਰਸ਼ਿਪ ਦਾ ਪਲਟਾ ਕੋਸ਼ਿਸ਼ ਕੀਤੀ ਸੀ ਉਹਨੇ ਇੱਕ ਵਾਰੀ ਦੇਣ ਦੀ ਉਹਨੇ ਦੇਖਿਆ ਉਹ ਕੂਹ ਫੇਲ ਕਰਤਾ ਜਿਹੜੇ ਪੁਰਾਣੇ ਘਾਗ ਸੀਗੇ ਉਹ ਆਪ ਹੀ ਬਾਹਰ ਹੋ ਗਿਆ ਇਸ ਕਰਕੇ ਉਹਦੇ ਨਾਲ ਦੇ ਵੀ ਹੌਲੀ ਹੌਲੀ ਬਾਹਰ ਹੋ ਰਹੇ ਆ ਤਾਂ ਬੜਾ ਸਾਫ ਦੇਖ ਰਿਹਾ ਜਿਹੜੇ ਇਸ ਤਰ੍ਹਾਂ ਸੀਗੇ ਹੁਣ ਇਸੇ ਤਰੀਕੇ ਨਾਲ ਸਾਡਾ ਨਵਜੋਤ ਸਿੰਘ ਸਿੱਧੂ ਬੜਾ ਨੇੜੇ ਹੈਗਾ ਆ ਪਰ ਅਤੇ ਉਹਦਾ ਕੀ ਬਣਦਾ ਕੀ ਨਹੀਂ ਬਣਦਾ ਇਹ ਤਾਂ ਦੇਖਣ ਵਾਲੀ ਗੱਲ ਹੈਗੀ ਆ ਬਾਕੀ ਦੇ ਵੀ ਇਸ ਤਰ੍ਹਾਂ ਹੈ ਮੇਰਾ ਖਿਆਲ ਹੈ ਕਿ ਜਿਹੜਾ ਪਾਰਟੀ ਦੇ ਅੰਦਰ ਦੋ ਲੈਵਲ 'ਤੇ ਆ ਇੱਕ ਆਪਾਂ ਔਰਗਨਾਈਜੇਸ਼ਨਲ ਲੈਵਲ 'ਤੇ ਕਹਿੰਦੇ ਹਾਂ ਕਿ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਉਹ ਪੁਰਾਣੇ ਅਤੇ ਨਵੇਂ ਦੇ ਵਿੱਚ ਇੱਕ ਬੈਲੈਂਸ ਅਤੇ ਇੱਕ ਇਕੁਲੀਬ੍ਰੀਅਮ ਬਣਾਉਣ ਦੇ ਵਿੱਚ ਫੇਲ ਹੋਈ ਹੈ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ
ये नालों भी वड्डी गल जिहड़ा बेसिक सवाल एड्रैस नहीं किया जा रहा कि इस वेले जिहड़ा सोशल ते इकनोमिक बेस है इन्हां दी राजनीति दा वो दोहां ही पार्टियां दा भां बीजेपी दा ते कांग्रेस दा सेम आ क्योंकि बीजेपी उस ही गल के उत्ते जिहड़ी पॉलिटिक्स है तिखे रूप च करदी है ते कुदरती सीधे ते सीना ताण के कर रही है यही कारण है कि कांग्रेस दा इन्हां हालातां च खड़े हो जाना पैरां ते दोबारा खड़े हो जाना बहुत ही मैनूं कठिन ते मुश्किल लग रहा कठिन मुश्किल लग रहा पुलर साहब सवाल यह है कि तुम सिर्फ सिंधिया तक ही सीमित हो या देश में कितने होर भी कांग्रेस ने सरकार तोड़नियाँ तुम देखो असं कि कोई ना सरकार तोड़ रहे सू जरूरत है एक चीज समझ राहुल गांधी भी कह रहे हैं ट्वीट किया उन्होंने पीएमओ कांग्रेस सरकार करने लगी है मैं जो जिन्हें गल उन्होंने पार्टी नहीं सुनती उन्हें अं सुन के करना की है मैं तुम एक चीज बड़ी क्लीयर दस देना चाहता कांग्रेस के जी अज आपोताप है उत्थे दो ग्रुप काम कर रहे हैं एक ग्रुप हैगा जिहड़ा पुराना है पुराने कांग्रसियों का एक ग्रुप हैगा जिहड़ी नवीं जनरेशन उठ रही है चाहे उस सूरजेवाला ने चाहे उस पायलट ने चाहे उस सिंधिया सीगे चाहे अज इत्थे नवजोत सिद्धू जां तुसीं बाजवा ला लो त्रिपत बाजवा अपने सॉरी प्रताप बाजवा हुणी ला लो तुसीं जिहड़ी नैक्सट जनरेशन सी इन्हां दो पीढ़ियों के आपसी लड़ाई चल रही है और तुसीं सूरजेवाला का हाल जो असर होया हरियाणा के किसी तो लुकया नहीं होया किस तरीके नाल हराया गया महाराष्ट्र में काम तो नहीं करना नहीं असीं कल नहीं करना जी अपनी जड़ा आप ही वड्डन च लगी हुई असीं उच की करना कमलजीत कमलजीत वैसे तो यह सवाल बनते ही नहीं तुसीं इत्थे नहीं करना उत्थे नहीं करना दिखता पिया है सब कुछ बिहार के कुछ कांग्रेसी है जेडीयू नाल जाण नूं तैयार बैठे है इहो जी सियासत महाराष्ट्र में भी उत्थों इशारे होने शुरू गुजरात च भी बैठे ठीक है कमलजीत सिंधिया वाले संकट नूं बीजेपी होर अग्गे वधाऊगी तो लगता देखो मैनू ये लगता है कि इन्हां कोल तां इस सवाल दा जवाब नहीं है ना सिंधिया वाले संकट नूं बीजेपी मतलब जो देश दे उत्ते संकट है बेसिकली बीजेपी उसनूं होर तेजी नाल अग्गे वधा रही है क्योंकि देश दे संकट दे विच इक पासे आपां आर्थिकता दी गल कीती दूजा मैं गल जरूर करना पैंदा जो जो तस्वीरां पिछले दिन दिल्ली दे विच देखण नूं मिलियां सो इस किस्म दी स्थिति दे विच बीजेपी हुण पहुंच चुकी है कि देश दे अंदर बाहर पार्टी दे अंदर ते पार्टी तों बाहर दूजियां सरकारां तक पहुंच के इक स्ट्रोंग किस्म दी पोलराइजेशन ते इक अथॉरिटेटिव सेंटर जिहड़ा हैगा पावर दा वो बिल्ड कर चुकी है बीजेपी ते उस दे ताकत दे नाल बीजेपी सानू जिहड़ा पिछले दिन दिल्ली दीआं सड़कां दे उत्ते नॉर्थ ईस्ट दिल्ली दे विच जिहड़ा नंगा नाच देखण नूं मिलिया कम्युनल फाशीवाद दा उस किस्म दा नाच जिहड़ा हैगा आउण वाले दिनां दे विच देश नूं इह सिविल वॉर वल नूं धक्क रहे ने ते उहदे वास्ते इह अपनी पावर कंसोलीडेट कर रहे ने ठीक है ते दूजे पासे इकोनॉमिक पावर जिहड़ी हैगी ऑलरेडी इह बुरे तरीके नाल कंसोलीडेट कर चुके ने मतलब पूरा जिहड़ा हैगा आर्थिकता दा जिहड़ा सेंटर है वह जस्ट कुछ क पूंजीपाती वे कारपोरेट घराने बन चुके हैं सो देश में यह बदल सू सोचना पेगा वह बदल सू कांग्रेस चो नहीं दिस रहा कांग्रेस वो ढांचा नहीं रहा जिद पर भरोसा किया जा सके इस का बदल बन वास्ते इस करके मैं पहला भी कहा कि देश के अंदर फिरकू कारपोरेट फाशीवाद के खिलाफ एक वीड्डी मुहिम एक वीड्डी लामबंदी जी है सख्त लड़ है वो अज कर लिए और सू हो नवी ताकत करनी पेगी करनी पेगी जिन्हों का मकसद सिर्फ मजदूर की किसान की बेरोजगार नौजवानों की बहुत ताकत ने लेफ्ट डेमोक्रेटिक प्रोग्रेसिव फोर्स देश दे विच भी कठिया हो रही है हौली हौली नवी जी फोर्स है उन्होंने नवे नौजवान जिहड़े ने नवा ब्लड जिहड़ा हैगा उतर रहा है एनआरसी के खिलाफ जी मूवमेंट पूरे देश दे विच उठी है उहदे सानू ऐसी नवे चेहरे नजर आए हैं जिहड़े पहला कदी मैदान च नहीं उतरते जिहड़े लोग जिहड़े पहला धरने नहीं दिंदे वह नवे सिरे तो धरने के आए हैं उधर ध्यान जाना ही पड़ेगा क्योंकि वह ही मेन थीम है इस वे मुल्क की इस वे मुल्क की थीम है कि पूरी सिटीजनशिप का प्रोसेक्ट पूरा और सिंधिया मैं समझ नहीं आ रहा कि कांग्रेस की आइडियोलॉजी पहला यही सी कि जिन्हों जी हूँ उसको बीजेपी दिख रही है कि यह पहले ऐसा ही सगा कांग्रेस को स्पष्ट करना पड़ेगा कांग्रेस को अपने अंदर भी झात मारनी पड़ेगी रोपड़ साहब रोपड़ साहब सो यह सारा मामला जो है मुझे लगता रोपड़ साहब लावे से तौर पर लेना कांग्रेस हम पूरी तरह फेल हो चुकी है बजुर्गों ते नौजवानों का आपस में पाड़ा इस करके कांग्रेस आपदे आप को खुद ही खत्म करने लगी है बीजेपी का उन चो वड्डा रोल नहीं का तुहाडा आपदे रोल है देखो सारा कुछ सारे के सामने हो रहा है कोई इस किस्म का रौला नहीं कोई इस किस्म का रट्टा नहीं ना बजुर्ग का रट्टा है ना जवान का रट्टा है ना नौजवान का रट्टा है इस करके रट्टा ज यह है भी किमें ना किमें बीजेपी जिहड़ी ने जिथे भी इलैक्शन हारदी है वह इलैक्शन दे विच फिर वह बैकडोर एंट्री जिहड़ा करना चाहिए चाहती है चाहे वह कर्नाटक होवे चाहे वह हुण यह है
अपना मध्य प्रदेश है, मध्य प्रदेश जदों सरकार बनी है, जदों सरकार बनी है उदों भी कोशिशां होंदियां रहियां ने, उदों भी जिहड़ा हैगा शिवराज चौहान कोशिश करता रहा है भी किवें ना किवें राजस्थान महाराष्ट्र पंजाब बचा लोगे। सुखदेव जी 107 साडे कोल सी, 104 साडे कोल सी। तुसीं इक मिंट, तुसीं उदों मैं बोलिया भाजी, तुसीं तां डॉक्टर साहब राजस्थान महाराष्ट्र पंजाब बचा लोगे। देखो असीं अपनी आइडियोलॉजी ते कम कर रहे हां, साडे वास्ते सारियां बच्चियां वीआं ने, और इस किस्म दा जिवें प्रेस साहब ने कहा भी सानूं बारगेनिंग, असीं कोई बारगेनिंग नहीं करनी, किसी नाल बारगेनिंग नहीं, जो पार्टी दी आइडियोलॉजी उहदे मुताबिक चलूगा। अज इक बंदा राज्यसभा दी तुसीं बारगेनिंग कर लो, पार्टी नूं चीफ मिनिस्टर दी पार्टी नूं गांधी परिवार ही चलाऊगा, कांग्रेस एक है पार्टी नूं गांधी परिवार ही चलाऊगा। पार्टी नूं देखो ਇਹ ਗੱਲਾਂ ਹੁਣ ਤੁਸੀਂ ਆਪਾਂ ਵਿਰੋਧੀ ਅਸੀਂ ਕਰ ਰਹੇ ਹਾਂ, ਇੱਕ ਪਾਸੇ ਕਹੀ ਜਾਂਦੇ ਅਸੀਂ ਰਾਜੀਵ ਗਾਂਧੀ ਸੁਣਦਾ, ਰਾਹੁਲ ਗਾਂਧੀ ਸੁਣਦਾ ਕੋਈ ਨਹੀਂ, ਦੂਜੇ ਪਾਸੇ ਕਹਿੰਦੇ ਗਾਂਧੀ ਪਰਿਵਾਰ ਹੀ ਚਲਾਊਗਾ। ਮੇਰੇ ਖਿਆਲ ਦੇ ਵਿੱਚ ਆਪਾਂ ਵਿਰੋਧੀ ਗੱਲਾਂ ਨੇ, ਤੁਸੀਂ ਦੱਸ ਦਿਓ ਨਾ ਸਰ, ਮੈਂ ਕਲੀਅਰ ਕਰ ਦਿਓ ਗਾਂਧੀ ਪਰਿਵਾਰ ਹੀ ਚਲਾਊ ਕਾਂਗਰਸ ਨੂੰ। ਸਾਡੇ ਪਾਰਟੀ ਦਾ ਇੱਕ ਸਿਸਟਮ ਹੈ, ਸ਼ਸ਼ੀ ਥਰੂਰ ਦਾ ਬਿਆਨ ਵੀ ਪਾਰਟੀ ਤੋਂ ਥੋੜੇ ਦਿਨ ਪਹਿਲਾਂ ਆਇਆ, ਪਾਰਟੀ ਦਾ ਸਿਸਟਮ ਹੈ, ਪਾਰਟੀ ਦਾ ਮੈਂ ਕਹਿੰਦਾ ਹੈ, ਦੇਖੋ ਇੱਕ ਬਿਆਨ ਨਾਲ ਤੁਸੀਂ ਇੱਕ ਪਾਰਟੀ ਦੀ ਪਰਸੈਪਸ਼ਨ ਥੋੜੇ ਬਣਾ ਲਓਗੇ। ਸ਼ਸ਼ੀ ਥਰੂਰ ਵੀ ਕੋਸ਼ਿਸ਼ ਮੰਨਦੇ ਤੁਸੀਂ, ਸਿੰਧੀਆ ਨੂੰ ਮੰਨਦੇ ਨਹੀਂ ਸੀ, ਸਾਡਾ ਸੀਨੀਅਰ ਲੀਡਰ ਹੈ, ਸਾਡਾ ਰਿਸਪੈਕਟਡ ਲੀਡਰ ਹੈ, ਤੁਸੀਂ ਮੈਂ ਉਹੀ ਗੱਲ ਕਰਦਾ, ਇੱਕ ਉਸ ਨਾਲ ਪਰਸੈਪਸ਼ਨ ਬਣਾ ਕੇ ਆਪਾਂ ਇੱਥੇ ਪੇਸ਼ ਕਰ ਰਹੇ ਹਾਂ। ਮੈਂ ਤਾਂ ਵਕਤ ਨਹੀਂ ਹੈ ਪੁੱਲਰ ਸਾਹਿਬ, ਮੈਂ ਵਕਤ ਨਹੀਂ ਦੇ ਪਾਉਂਗਾ। ਬਹੁਤ ਧੰਨਵਾਦ ਤੁਹਾਡਾ ਪੁੱਲਰ ਸਾਹਿਬ, ਤੁਹਾਡਾ ਰੋਪੜ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਕਮਲਜੀਤ ਤੁਹਾਡਾ ਬਹੁਤ ਧੰਨਵਾਦ, ਰਸਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਸਵਾਲ ਬਹੁਤ ਸਾਰੇ ਆ, ਕਾਂਗਰਸ ਨੂੰ ਅੰਤਰ ਝਾਤ ਕਰਨੀ ਪਵੇਗੀ, ਕਾਂਗਰਸ ਨੂੰ ਸੋਚਣਾ ਪਵੇਗਾ, ਜਿਹੜੀ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਉਸ ਪੁਰਾਣੀ ਦੇ ਵਿੱਚ ਕਮਲਨਾਥ ਅਤੇ ਕਮਲ ਵਾਲੀ ਲੜਾਈ ਅਸਲ ਵਿੱਚ ਹੈ ਕੀ ਹੈ। ਬਹੁਤ ਸਾਰੇ ਸਵਾਲ ਹੈ, ਇਕੱਲਾ ਇਹ ਕਮਲਨਾਥ ਜਾਂ ਕਮਲ ਤੱਕ ਸੀਮਤ ਨਹੀਂ ਹੈ ਕਿ ਜਿਵੇਂ ਕਮਲਜੀਤ ਹਰਾਂ ਨੇ ਜਾਂ ਪ੍ਰਸਮਨਜੀਤ ਸਿੰਘ ਹਰਾਂ ਨੇ ਕਿਹਾ ਕਿ ਜਿਹੜੇ ਦੇਸ਼ ਦੇ ਹੋਰ ਸੰਕਟ ਹੈ ਉਹਨਾਂ ਨੂੰ ਇਹਨਾਂ ਸੰਕਟਾਂ ਦੇ ਜ਼ਰੀਏ ਛੋਟਾ ਕਰਨ ਦੀ ਕੋਸ਼ਿਸ਼ ਹੈ, ਤੁਹਾਨੂੰ ਉਹ ਸੰਕਟ ਦੇਖਣੇ ਪੈਣਗੇ। ਬੇਰੁਜ਼ਗਾਰੀ ਦਰ ਦੇਸ਼ ਵਿੱਚ, ਆਰਥਿਕ ਵਿਕਾਸ ਦਰ ਕਿੱਥੇ ਖੜੀ ਹੈ, ਦੇਸ਼ ਦਾ ਅਰਥਚਾਰਾ ਕਿੱਥੇ ਖੜਿਆ, ਬੈਂਕ ਡੁੱਬ ਰਹੇ ਆ, ਤੁਹਾਡਾ ਭਰੋਸਾ ਬੈਂਕਾਂ 'ਤੇ ਕਿਉਂ ਨਹੀਂ ਹੈਗਾ। ਇਹ ਸਵਾਲ ਵੀ ਆਪਣੇ ਆਪ ਵਿੱਚ ਵੱਡੇ ਆ। ਨੋਟਬੰਦੀ ਤੋਂ ਬਾਅਦ, GST ਤੋਂ ਬਾਅਦ ਜਿਹੜੇ ਸੰਕਟ ਦੇਸ਼ ਅੱਗੇ ਖੜ੍ਹੇ ਹੋਏ ਆ ਅਤੇ ਜਿਹੜੇ ਹੋਰ ਕਾਨੂੰਨ ਲਿਆਉਣ ਦੀ ਕੋਸ਼ਿਸ਼ ਅਤੇ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਹੈ, ਉਹਨਾਂ ਜਿਹੜੇ ਸੰਕਟ ਖੜ੍ਹੇ ਹੋਏ ਆ ਉਹ ਇਹਨਾਂ ਸੰਕਟਾਂ ਦੇ ਜ਼ਰੀਏ ਦਬਾਉਣ ਦੀ ਕੋਸ਼ਿਸ਼ ਵੀ ਹੈ। ਬਹੁਤ ਧੰਨਵਾਦ।